हाँ जी भाई, सत श्री अकाल जी, सारे नू वेलकम बैक है तुहाडा सब दा इस तुहाडे अपने प्लेटफॉर्म ते। मैं उम्मीद करना तुसी सब लोग ठीक ठाक होवोगे। ठीक है जी, जिन्हें भी स्टूडेंट्स मेरे नाल जुड़े ने, मेरे चैंपियन, मेरिया भैणां ते मेरे वीर, खास तौर पर जिहड़े पेपरां दी तैयारी कर रहे हैं, ये क्वेश्चन सीरीज तुहानू सब नू पता है कि मैं पटवारी दे पेपर तो पहला भी लैके आया सीगा। तुहानू सब नू मैनू कहण दी जरूरत नहीं है, डायरैक्ट क्वेश्चन देखण नू मिले सीगे और फिर तो मैं तुहानू तुहाडे लई क्वेश्चन सीरीज लैके आया और फिर तो डायरैक्ट क्वेश्चन मिलणगे। स्टार्टिंग दे विच दस दिंदा, जिसने भी मेरी क्लास अटेंड करनी है, आपां ना तो किसी एक्सट्रा कट ऑफ ते मैरिट ते अननेसेसरी किसी चीज़ ते आपां डिस्कस नहीं करांगे। टू द पॉइंट आपां काम करांगे, मैं क्वेश्चन सॉल्व कराऊंगा, तुसीं घरे बैठ के अपनी कॉपी दे विच नोट डाउन करने हैं। जेकर तुहाडे कोल तुसीं दूर जा रहे हो स्क्रीनशॉट लैंदे जाणा है। ये क्वेश्चन सीरीज मेरी आखिर क्वेश्चन सीरीज रहेगी एक्साइज तो बाद, क्योंकि एक्साइज तो पहला मैं कोई भी क्वेश्चन सीरीज रिपीट नहीं कराऊंगा। मैं पागल नहीं बनाऊंगा स्टूडेंट्स नूं, हर दिन मैं ले आवां, क्योंकि जड़ी मेरी सीरीज रहेगी यही फर्स्ट ते लास्ट रहेगी। फिर आपां अगे 22 तरीक तो बाद मिलांगे। ठीक है, चलो भाई पहला क्वेश्चन थोड़ी स्क्रीन ते है। एलसीएम ते एससीएफ तो सिलसिला आपां शुरू करते हैं। तीन नंबर हैगे है, 3, 4, 5 है, इन्हां दा एलसीएम 2400 है। बच्चे तुसीं आंसर दे दो मैनूं की आंसर बनना चाहिए है। चलो भाई वीरो फटाफट आंसर दे दो, शाबाश। जेकर पेपर विच इस तरीके का क्वेश्चन तुहानू सब नू मिल जाता है, जेकर तुहानू सब नू पेपरां दे विच इस तरीके का क्वेश्चन मिल जाता है, तुसी की करना है, रेशियो नू तोड़ लियो, इनू लिख लो। मान लो कि पहली संख्या कोई 3x होएगी, दूजी संख्या कोई 4x होएगी, ते तीजी संख्या कोई 5x होएगी। ठीक है, तो आपां ये लिखांगे भी सारियां संख्यावां दा एलसीएम किहदे बराबर होएगा, 2400 दे बराबर होएगा। परफेक्ट है, ठीक है। जे मैं 3x 4x ते 5x दा कोई नंबर होएगा, आपां इहदा की कढांगे, एलसीएम कढांगे। तो 3, 4, 5 दा एलसीएम कि निकलेगा, 3 × 12 = 60x निकल गया, 60x एलसीएम निकल गया। पर एलसीएम किन्ना दिता होया, 2400। आपां इस 0 नाल 0 कट सकदे आ, ते 6 × 4 किन्ना कर सकदे आ, 24 है। इहदा मतलब है इस x दी वैल्यू किन्नी होगी, 40 होगी। सानू की पुछया सीगा कि इहनां दा एचसीएफ दसो। तुसीं इह गल समझदे हो कि मेरे को 3x सीगा, तो आप लिखेंगे 3 × 40 है, लिखण नूं तुसीं 120 भी लिख सकते हो, पर मैं तुहानूं कम सौखा करना सिखाऊंगा, जिस करके अपने आंसर थोड़े जल्दी आ जाए। ठीक है भाई, ओके। अगला क्वेश्चन साढ़े को बच्चे 4 × 40 है, ठीक है, ये थोड़े को 160 बनना सीगा। अगला साढ़े को 5 × 40 बराबर थोड़े को कितना बनना सीगा, 200 बनना सीगा। हुण तुसीं तकनीकी तौर पर इन्हां संख्यावां दा एचसीएफ कढोगे, पर मैं तुहानूं अंदरली गल दसांगा कि हमेशा किसी भी संख्या का कॉमन फैक्टर होता है, उही एच सी एफ होता है। इस करके तुहाडे प्रश्न का आंसर तुहाडे सामने 40 है, आप ऑप्शन नंबर ए ला देंगे। एक थोड़े नीटर ने क्वेश्चन पाया सीगा। अगला क्वेश्चन थोड़ी स्क्रीन पर है, सवाल समझ आ गया, कमेंट में मैं आहो लिख देना है, थोड़े आहो नाल ही मैं पता लग जाना है कि थोड़े हाथों दी कलमां ते थोड़े हाथों के जिन्हें भी सवाल ने बागो बाग ने दोस्तों। ठीक है, कहना प्रोडक्ट ऑफ दो नंबर का गुणा कहना कि 228 है, तो कहना इन्हों का एचसीएफ 13 है। तो तुम यह दसो कि दो संख्यावान का जोड़ा की हो सकता वा, दे दो भाई आंसर, शाबाश, बहुत बढ़िया। ठीक है जी, वेरी गुड, वेरी गुड, परफेक्ट आंसर होना चाहिए सारे बच्चों का। मैनू परफेक्ट आंसर दे दो सारे बच्चे, ऑप्शन नंबर पहला, दूजा, तीजा, चौथा, पंजवा। बस तुम बस इन्नी गल है, मेरी कलम, ठीक है, मेरी जुबान ते मेरे सवाल तुहाडी तकदीर बदल देणगे। सिर्फ तुसी सरकारी अफसर, मैं पहला तो तुहानूं कहिंदा सी सरकारी मुलाजम, हुण तुहानूं कह रहा सरकारी अफसर, अफसर बनन तो तुसी थोड़ा जिहा दूर हो, होर कुछ नहीं। ठीक है, ओके। चलो भाई देखो, मान लो साडे कोले, हुण मैं तुहानूं एक चीज़ समझा दिंदा, छोटी जी गलबात यह समझा दिंदा है, ग्राउंड दे एक चीज़ आपां ध्यान रखनी कि एग्जाम विच जदों भी आपां बैठांगे सानूं इह चीज़ पता होणा चाहीदा। मान लो कि कोई मेरे को कोई संख्या ने कहता भी थोड़े को राजे 3x ते कोई 4 नंबर है, मैं इन लिख लाँगा भी 3x ते कोई 4x रही होएगी। परफेक्ट है, ठीक है। मैं कह सकता वा कि जे मेरे को संख्या मेरे को 12 होंगी 16 होंगी, तो मैं इन दोनों का एच सी एफ कढ़ूंगा। एच सी एफ कढ़ने के 3 तरीके होंगे। पहला होंगे कि फैक्टर कर लिए आप करके, तो मैं कि लिखूंगा 2 मैं करूँगा अनुपात, तो मैं लिखूंगा 6 × 12। मैं 2 कराँगा मैं कराँगा 3, मैं 3 करांगा मैं लिखांगा 1, मेरे को कितना बन जाएगा फैक्टर, इतने मैं लिख लैंदा 16 का। मैं 2 नाल डिवाइड करांगा क्योंकि ये नंबर किहड़ा है, जोटे वाला, राइट है, ओके। तो इहनूं आपां 2 नाल डिवाइड करांगे 8,
दो नाल डिवाइड करांगे चार, दो नाल करांगे दो, ते दो नाल करांगे एक। वीरो इस नूं आपां लिखांगे 12 बराबर साडे कोले 2 × 2 × 3 हो गया, 16 बराबर साडे कोले 2 × 2 × 2 × 2 है। इसका मतलब एचसीएफ का मतलब होंदा हाईएस्ट कॉमन फैक्टर, हिंदी च बोलते हैं महत्तम समापवर्तक। इहदे चों हाईएस्ट सब तों वड्डे तों वड्डा कॉमन कढ़ना है, पहला कॉमन ए हो गया, दूजा कॉमन ए हो गया। इहदा मतलब है कि सिर्फ यही कॉमन निकलदा तां आपां कह सकदे सी कि 12 ते 16 दा एचसीएफ किन्ना आएगा, 4 × 4 आएगा। समझ आ गया? लेकिन यह तरीका मेरे स्टूडेंट नहीं करनगे। यह तरीका जे करना है तो फिर मेरे को मैथ पढ़ने का फायदा ही होया? यह तो सानू अज तो मैं कह सकता कि बाबर के पड़दादे के टाइम से सिखाया जाता सी, पर हुण तो दुनिया बदल गई है, है चन दिया मखना हुण दुनिया बदल गई है। इस करके आपां एचसीएफ कढ़ांगे तो उन्हों एचसीएफ नूं कढ़ांगे। मैं मान ली पहली संख्या मेरे को 12 दूजी 16 वा, तुसीं इहनूं कर सकदे हो डिविजिबल मैथड नाल, छोटी संख्या नूं वड्डी संख्या ते भाग कर दो। ठीक है जी, अभी पुल मैं प्लीज फिर तो रिक्वेस्ट करांगा मेरी क्लास च सीरियस कैंडिडेट आ जान, रिक्वेस्ट यू प्लीज। मैं थोनू भी हार्ट नहीं करना चाहता, मैं भी हार्ट नहीं होना चाहता, मैं थोड़ी बेनती की है कि मेरी क्लास सिर्फ मैनू एक इन्ना रिप्रेजेंटेशन ना दो कि मैं एक रिपोर्टर है, मैं एक खबरी ला ला, है ना, मैनू कदे इदा भी ओदा दे देखो मैं टीचर हाँ, राइट। तो मैडम थोड़ा ध्यान रखो कि सर एक्सरसाइज का लैवल टफ आएगा, ये चीज़ा मेरा भी कंसंट्रेट खराब होंदा कई बार, मैनू सवाल तुसी समझो, थोनू नहीं ठीक लगता कोई गल नहीं सैशन, है ना, बट मैं इन्हां सवालों नू चुन के लिया और मैं जे इस कलम नाल कह रहा तो मैं थोनू टंके दी जोड़ ते कह रहा 21 तरीक शाम नू देख लियो बस च या गड्डी च ट्रैवल करते वक्त तुसी कहोगे सर तुसी बिल्कुल सही कहने हो जो कहने हो। ठीक है जी, मैं इस करके कहना एक बार जिन्हें भी तरीके के कमेंट्स है, कट ऑफ है, पेपर है, पोस्ट है, रिजल्ट है, वो है, ये प्लीज बंद करो, है ना। आप इस वक्त फोकस करना चाहते हैं क्योंकि मैनू लगता है कि मेरा हर एक सैकंड कीमती है, क्योंकि मैं भी पढ़ सकता जाके, मैं यूपीएससी का एंट्रेंस देना फिर मैं पढ़ना है फिर जाके। ठीक है, चलो बी तो इनू आप कर सकते हैं 12 × 1 = 12, 4 रिमाइंडर बच गया, 4 × 12 का डिवाइड कर सकते हैं, 4 × 3 साढ़े को 12 हो गया, खत्म, परफेक्ट है जी, ओके। लेकिन एक नवा मैथड आजाद यह किया है कि थोनू जिन्ना मर्जी बड़ा एचसीएफ पूछा जाए इन्हों दोनों का जोड़ा गैप होएगा जा तो थोड़ा वो एचसीएफ होएगा जा इस गैप का फैक्टर थोड़ा एचसीएफ हो जाएगा। आप बहुत बड़े बड़े सवाल थोड़ा मैं सॉल्व कराऊंगा, इस गल का ध्यान दो। ठीक है जी, राइट है, चलो हुण अगर सानू इन्होंने एचसीएफ दिता है तो यह पक्की गल है कि साडे कोल इहदी जिहड़ी संख्या कॉमन है ना वह एचसीएफ दे नाल रहेगी। जिवें देखो आ 13 दिता वा, की दिता इन्होंने सानू 13 दिता है, तो अपने कोल मान लो कोई पहली संख्या 13x रहेगी, दूसरी संख्या साडे कोल 13y रहेगी, दूसरी संख्या की रहेगी 13y रहेगी। हुण इन्हां दोनों संख्या ना आपां की करना है, देखो प्रोडक्ट कहिंदे गुणा, पहली संख्या ए होगी, पहली संख्या ए होगी दूजी संख्या दा गुणा किहदे बराबर है, 228 दे बराबर है। ठीक है, हुण बच्चे इहनूं आनिओ आपां की कर लांगे सोल्व कर लांगे, तुसीं इहनूं सोल्व करो, 13 × 1 = 13, 7 है 13 × 5 = 65 है, किन्ने बण गए साडे कोले 65 + 7 = 13 = 78 है, फिर 13 नाल कैंसल कर लांगे आपां, 13 × 13 = 13 × 2 = 26 है। ਇਹਦਾ ਮਤਲਬ ਹੋ ਗਿਆ ਇਸ x ਤੇ y ਜਿਹੜੀ ਦੋ ਸੰਖਿਆ ਦੇ ਪ੍ਰੋਡਕਟ ਹੈ ਨਾ ਦੋਨਾਂ ਸੰਖਿਆ ਦਾ ਗੁਣਾ ਕਿਹਦੇ ਬਰਾਬਰ ਆਏਗਾ, 12 ਦੇ ਇਕੁਅਲ ਆਏਗਾ। ਜਦੋਂ ਵੀ ਸਾਨੂੰ ਵੀਰੇ ਪੇਅਰ ਕਿਹਾ ਜਾਵੇ, ਪੇਅਰ ਹਮੇਸ਼ਾ ਤੁਸੀਂ ਕਿਹਦੇ ਨਾਲ ਫਾਈਂਡ ਕਰਨਾ ਹੈ, ਕੋ ਪ੍ਰਾਈਮ ਨਾਲ ਕਰਨਾ ਹੈ। ਕੋ ਪ੍ਰਾਈਮ ਕਿਹਨੂੰ ਕਹਿੰਦੇ ਆ? ਕੋ ਪ੍ਰਾਈਮ ਕਹਿੰਦੇ ਆ ਜਿਨ੍ਹਾਂ ਦਾ HCF 1 ਹੋਵੇ, ਔਰ HCF 1 ਹਮੇਸ਼ਾ ਕਿਹਦਾ ਆਏਗਾ? ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ, ਯਾਨੀ ਜਿਹੜੀਆਂ ਦੋ ਸੰਖਿਆਵਾਂ ਪ੍ਰਾਈਮ ਹੋਣਗੀਆਂ। ਹੋ ਸਕਦਾ ਇੱਕ ਤੁਹਾਡੇ ਕੋਲੇ ਉਹਨਾਂ ਚੋਂ ਈਵਨ ਨੰਬਰ ਵੀ ਆ ਜਾਏ, तो आप कह सकते हैं स्पष्ट तौर पर ऐसी दो संख्या जिन्हों का गुणा तो 12 बनेगा, परंतु उन्होंने मतलब जो पेयर बनेगा वह एचसीएफ 1 होना चाहिए वा। ठीक है, चलो बी साढ़े को पहली संख्या 12 हो सकती है, दूजी संख्या 3 × 4 हो सकती है, तो 6/2 मैं ले नहीं सकते क्योंकि 6 का 2 का एचसीएफ निकल जाएगा, आप नॉन एचसीएफ वाली संख्या लेनी है। यदा मतलब यह हो गया कि मेरे को ज्यादा संख्या निकल सकती है। मैं तुम्हें जोड़ा कट के दिखाना है कि जो 13 × x का गुणा किया 13 हो गया, 13 × 12 ना करांगे तो कितना हो जाएगा, माइट भी कितना हो जाएगा, 13 × 12 करांगे भाई, चेक करो 13 × 13 = 13 किया कितना होता 116 × 156। ठीक है, तो इतने गुणा कर लें आप 12 × 3 कितना हो गया 36, 3 है 12 × 3 = 15 हो गया। या तो पहली संख्या 13 दूजी संख्या 156 बन सकती है, या फिर 13 × 3 = 39 है, 13 × 4 कितना 52 है, ये दो संख्या बन सकती हैं, तो साढ़े को दो जोटे बन गए, इस क्वेश्चन का आंसर थोड़ा की आ जाएगा बी आ जाएगा। ठीक है भी कर सकते हो,
ਤਾਂ ਇਹ ਨੀਟਰ ਨੇ ਕੁਐਸਚਨ ਚ ਪਾਇਆ ਸੀਗਾ। ਡਿਸਟ੍ਰਿਕਟ ਮੈਨੇਜਰ ਦੀ ਪੋਸਟ ਦਾ ਪੇਪਰ ਹੋਇਆ ਸੀ, ਨੀਟਰ ਨੇ ਕੰਡਕਟ ਕੀਤਾ ਸੀਗਾ, ਉਹਦੇ ਚ ਕੁਐਸਚਨ ਪਾਇਆ ਸੀ ਵੀਰੋ। ਇਸ ਕਰਕੇ ਧਿਆਨ ਦੇ ਲਿਓ, ਸਾਨੂੰ ਇਸ ਪ੍ਰਕਾਰ ਦੇ ਗੁੰਝਲਦਾਰ ਸਵਾਲ ਪਾਏ ਜਾ ਸਕਦੇ ਹੈ। ਅਗਲਾ ਸਵਾਲ ਸਮਝ ਆ ਗਿਆ? ਸਮਝ ਆ ਗਿਆ, ਬਸ ਇੱਕ ਛੋਟਾ ਜਿਹਾ ਕਮੈਂਟ ਕਰਨਾ, ਆਹੋ ਚਲੋ ਬਈ। ਅਗਲਾ ਸਵਾਲ ਹੈ ਐਲਸੀਐਮ ਦੋ ਨੰਬਰਾਂ ਦਾ 495 ਤੇ ਐਲਸੀਐਫ 5 ਹੈ, ਇਹਨਾਂ ਦੋਨਾਂ ਸੰਖਿਆਵਾਂ ਦਾ ਜੋੜ 100 ਹੈ ਤੇ ਇਹਨਾਂ ਦਾ ਅੰਤਰ ਦੱਸੋ। ਇਹ ਨੀਟਰ ਨੇ ਪਾਇਆ ਸੀਗਾ ਬਾਈ, ਤੁਹਾਡੇ ਕੋਲੇ ਪੇਪਰ ਹੋਇਆ ਸੀਗਾ, ਫੂਡ ਸੇਫਟੀ ਇੰਸਪੈਕਟਰ ਦਾ ਪੇਪਰ ਹੋਇਆ ਸੀ। ਫੂਡ ਸੇਫਟੀ ਇੰਸਪੈਕਟਰ P SSS ਨੇ ਕਵਰ ਕੀਤਾ ਸੀ, ਫੂਡ ਸੇਫਟੀ ਇੰਸਪੈਕਟਰ ਦਾ ਪੇਪਰ ਪਾਇਆ ਸੀਗਾ ਵੀਰੋ। ਉਹਦੇ ਚ ਕੁਐਸਚਨ ਸੀਗਾ, ਜਰਾ ਕਰੋ ਹਾਲੇ ਨੂੰ ਕੀ ਕਰੋਗੇ, ਠੀਕ ਹੈ ਜੀ। ਸਵਾਲ ਦਾ ਆਂਸਰ ਤੁਹਾਡੇ ਸਾਹਮਣੇ ਕੀ, ਇਹਦਾ ਆਂਸਰ 10 ਹੋਏਗਾ ਜਾਂ ਫਿਰ ਇਹਦਾ ਆਂਸਰ ਤੁਹਾਡੇ ਕੋਲੇ ਵੱਖਰਾ ਹੋਏਗਾ? ਦੋ ਵੀ ਜਲਦੀ ਜਲਦੀ ਆਂਸਰ ਦਿਓ ਮੈਨੂੰ, ਸ਼ਾਬਾਸ਼, ਫਟਾਫਟ ਆਂਸਰ ਕਰੋ ਜੀ, ਕਿਹੜੇ ਕਿਹੜੇ ਆਂਸਰ ਕਰ ਸਕਦੇ ਆ? ਵੈਰੀ ਗੁੱਡ, 10 ਹੋਏਗਾ, 46, 70 ਜਾਂ 90, 10, 46, 70 ਜਾਂ 90, ਰਿਪੀਟ ਕਰਾ ਦਿਓ ਇੰਦੂ ਬਾਲਾ ਜੀ। ਰਿਪੀਟ ਕਰਾਉਣੇ ਕੇ ਲਈ ਥੋੜਾ ਸਾ ਆਪਕੋ ਸੈਸ਼ਨ ਵਾਪਸ ਘੁੰਮ ਕੇ ਦੇਖਣਾ ਪੜੇਗਾ ਬਹਿਣ ਜੀ, ਠੀਕ ਹੈ। ਪਰ ਕੋਈ ਸੰਖਿਆ, ਇਹਦਾ ਮਤਲਬ ਹੈ ਕੋਈ ਦੋ ਸੰਖਿਆਵਾਂ ਕੀ ਹੋ ਸਕਦੀਆਂ, ਜਾਂ ਤਾਂ 13x ਹੋਏਗੀ ਜਾਂ ਫਿਰ 13y ਹੋਏਗੀ, ਠੀਕ ਹੈ। ਇਹ ਐਲਸੀਐਫ ਕੱਢਣਾ, ਜੇ ਐਲਸੀਐਮ ਹੁੰਦਾ ਤਾਂ ਆਪਾਂ ਕਹਿ ਦਿੰਦੇ ਵੀ 13xy ਆ ਗਿਆ, ਲੇਕਿਨ ਸਾਡੇ ਕੋਲ 13 ਨਾਲ ਕੱਟਾਂਗੇ 156 ਆ ਗਿਆ, 13 ਨਾਲ ਕੱਟਾਂਗੇ ਤਾਂ 12 ਆ ਗਿਆ। ਉਹ ਜਿਹੜੀਆਂ ਦੋ ਸੰਖਿਆਵਾਂ ਹੋਣਗੀਆਂ ਜਿਹੜੀਆਂ ਕਿ ਇਹਦੇ 'ਚ ਪੇਅਰ ਦੇ ਵਿੱਚ ਹੋਣਗੀਆਂ, ਉਹਨਾਂ ਦੋਨਾਂ ਦਾ ਮਲਟੀਪਲਾਈ 12 ਆਏਗਾ, ਠੀਕ ਹੈ ਜੀ। ਵੈਰੀ ਗੁੱਡ ਈਵਨਿੰਗ। ਤੇ ਇਹਦੇ ਨਾਲ ਆਪਾਂ ਕੀ ਕੱਢਣਾ ਵਾ, ਕੋ ਪ੍ਰਾਈਮ। ਜਦੋਂ ਸਾਨੂੰ ਜੋਟੇ ਕੱਢਣੇ ਪੈਣਗੇ, ਕੋ ਪ੍ਰਾਈਮ ਕੱਢਣਾ ਪੈਂਦਾ ਹੈ। ਕੋ ਪ੍ਰਾਈਮ ਕਿਹਨੂੰ ਕਹਿੰਦੇ ਆ? ਕੋ ਪ੍ਰਾਈਮ ਕਹਿੰਦੇ ਆ ਆਪਾਂ ਉਹ ਨੰਬਰਾਂ ਨੂੰ, ਪ੍ਰਾਈਮ ਕਿਹਨੂੰ ਕਹਿੰਦੇ ਆ? ਦ ਨੰਬਰ ਵਿਚ ਹੈਵਿੰਗ ਓਨਲੀ ਐਂਡ ਓਨਲੀ 2 ਫੈਕਟਰ, ਠੀਕ ਹੈ। ਪ੍ਰਾਈਮ ਕੋ ਪ੍ਰਾਈਮ ਹੁੰਦੇ ਆ ਕਿ ਉਹ ਦੋ ਸੰਖਿਆਵਾਂ ਜਿਨ੍ਹਾਂ ਦਾ ਮਲਟੀਪਲਾਈ ਤੁਹਾਡੇ ਕੋਲੇ ਸੇਮ ਨੰਬਰ ਹੋਵੇ, ਲੇਕਿਨ ਉਹਨਾਂ ਦਾ ਐਲਸੀਐਫ ਮਤਲਬ ਮੈਂ ਕਹਿੰਦਾ ਕਿ 1 ਬਣ ਜਾਏ, ਠੀਕ ਹੈ। ਤਾਂ ਪਰਫੈਕਟਲੀ ਤੁਸੀਂ ਫਾਈਂਡ ਕਰ ਸਕਦੇ ਹੋ। ਇਸ ਅਪਰੋਚ ਨਾਲ ਆਪਾਂ ਇਹ ਫਾਈਂਡ ਕੀਤਾ ਕਿ ਦੋ ਐਸੇ ਜੋਟੇ ਬਣਨਗੇ, ਇਸ ਕਰਕੇ ਸਵਾਲ ਦਾ ਆਂਸਰ ਇਹ ਹੈਗਾ ਵਾ। ਅਗਲਾ ਕੁਐਸਚਨ ਦਾ ਆਂਸਰ ਦੱਸ ਦਿੱਤਾ ਜੀ ਪ੍ਰਿਆ ਮਿੱਤਲ ਨੇ, ਪ੍ਰਿਆ ਮਿੱਤਲ, ਵੈਰੀ ਗੁੱਡ ਬਾਈ। ਤੁਹਾਡਾ ਹੁਣ ਹੀ ਪਤਾ ਲੱਗ ਜਾਣਾ ਕਿ ਤੁਸੀਂ ਐਕਸਾਈਜ਼ ਇੰਸਪੈਕਟਰ ਦੇ ਪੇਪਰ ਵਿੱਚ ਕਿੱਥੇ ਲੀਡ ਲੈਣ ਜਾ ਰਹੇ ਹੋ, ਹੈ ਬਈ। ਚੋਣਾਂ ਵੋਟਾਂ ਜਦੋਂ ਪੈਂਦੀਆਂ ਨਾ, ਤੇ ਚੋਣਾਂ ਦੇ ਵਿੱਚ ਸਾਰੀਆਂ ਪਾਰਟੀਆਂ ਲੱਗਦਾ ਅਸੀਂ ਵਿਜੇਤਾ ਹਾਂ, ਅਸੀਂ ਜੇਤੂ ਹਾਂ, ਪਰ ਪਤਾ ਤਾਂ ਉਦੋਂ ਲੱਗਦਾ ਜਦੋਂ ਚੋਣਾਂ ਵਾਲੀਆਂ ਪੇਟੀਆਂ ਖੁੱਲਦੀਆਂ। ਉਹ ਅਮਰਸ਼ੀਟ ਤੁਹਾਡੀਆਂ ਮੈਂ ਤੁਹਾਨੂੰ ਦੱਸਿਆ ਨਾ ਵੀ ਸੈਂਟਰ ਤੋਂ ਬਾਹਰ ਆਉਂਦੇ ਨਹੀਂ, ਚਾਲਾਂ ਨੇ ਦੱਸ ਦੇਣਾ ਤੁਹਾਡੀ, ਮਟਕ ਮਟਕ ਕੇ ਚਾਲ ਚਲਤੇ ਹੋ ਜਾਂ ਐਸੇ ਰਹੇ ਰਹੇ ਹੋ, ਹੈ ਇਸੇ ਕਰਕੇ ਤਾਂ ਮੈਂ ਤੁਹਾਨੂੰ ਕਹਿੰਦਾ ਕਿ ਭਾਈ ਵੀਰ ਸਿੰਘ ਦੀਆਂ ਯਾਦ ਕਰਿਓ ਕੰਪੋਜੀਸ਼ਨਾਂ। ਵੀਰ ਸਿੰਘ ਦਾ ਭਾਈ ਸੀ ਵਿਜੈ ਸਿੰਘ, ਵਿਜੈ ਸਿੰਘ ਨੇ ਦੇਖੀ ਇੱਕ ਸੁੰਦਰੀ, ਸੁੰਦਰੀ ਦਾ ਨਾਮ ਸੀਗਾ ਸਤਵੰਤ ਕੌਰ। ਸਤਵੰਤ ਕੌਰ ਨੂੰ ਦੇਖ ਕੇ ਦਿਲ ਤੁਪਕੇ ਤਰੰਗ ਤਰੰਗ ਹੋਇਆ, ਸਮਝ ਗਏ, ਦਿਲ ਤੁਪਕੇ ਤਰੰਗ ਤਰੰਗ ਹੋਇਆ, ਸਮਝਿਆ। ਉਹ ਗਿਆ ਬਾਬਾ ਨੋਟ ਸਿੰਘ ਕੋਲੇ, ਬਾਬਾ ਨੋਟ ਸਿੰਘ ਜੀ ਨੂੰ ਕਹਿੰਦਾ ਮਟਕ ਹਲਾਰੇ ਖਾਂਦੀ, ਲੜੀਆਂ ਦੇ ਹਾਰ ਪਾਉਂਦੀ, ਬਿਜਲੀਆਂ ਦੇ ਹਾਰ ਪਾਉਂਦੀ ਹੈ, ਸਮਝ ਗਏ ਨਾ ਮੇਰੀ ਗੱਲ, ਲਟਕ ਹਲਾਰੇ ਖਾਂਦੀ, ਲੜੀਆਂ ਦੇ ਹਾਰ ਤੇ ਬਿਜਲੀਆਂ ਦੇ ਹਾਰ ਪਾਉਂਦੀ ਹੈ। ਬਾਬਾ ਜੀ ਕਹਿੰਦਾ ਜਾ ਜੀਓ ਮੇਰੇ ਸਾਈਆਂ, ਸਮਝ ਗਏ। ਇਸ ਤਰੀਕੇ ਨਾਲ ਇਹ ਚੀਜ਼ਾਂ ਮੇਰੀਆਂ ਤੁਹਾਨੂੰ ਯਾਦ ਆਉਣਗੀਆਂ, ਪ੍ਰੀਖਿਆ 'ਚ ਬੈਠੋਗੇ ਵੀ ਸਰ ਗੱਲਾਂ ਸਭ ਤੁਹਾਡੀਆਂ ਸੱਚੀਆਂ, ਆਜੋ ਬਈ ਆਂਸਰ ਕਰ ਲਈਏ। ਬਈ ਆਂਸਰ ਕੀ ਦਿੱਤਾ ਸਰ? 10 ਆਂਸਰ ਦਿੱਤਾ ਹੈ ਵੀਰ, ਵੈਰੀ ਗੁੱਡ ਹੈ, ਠੀਕ ਹੈ ਜੀ। ਚਲੋ, ਕਹਿੰਦਾ ਕਿ ਕੋਈ ਦੋ ਸੰਖਿਆ ਜਿਨ੍ਹਾਂ ਦਾ ਐਲਸੀਐਮ ਸਾਡੇ ਕੋਲ ਕੀ ਹੈ? 495, ਐਲਸੀਐਫ ਉਹਨਾਂ ਦਾ ਕੀ ਹੈ? 5 ਹੈ। ਇਹ ਗੱਲ ਪੱਕੀ ਹੈ ਕਿ ਦੋ ਤਰੀਕੇ ਨਾਲ ਆਂਸਰ ਕਰ ਸਕਦੇ ਹਾਂ। ਪਹਿਲਾ ਤਰੀਕਾ ਹੈਗਾ ਕਿ ਸਵਾਲ ਦੇ ਆਪਸ਼ਨ ਤੋਂ ਚੱਕ ਲਈਏ, ਦੂਜਾ ਤਰੀਕਾ ਥੋੜਾ ਪ੍ਰੋਸੀਜਰ ਨਾਲ ਕਰ ਲਈਏ। ਮੰਨ ਲਓ ਕਿ ਕਹਿੰਦਾ ਇਹਨਾਂ ਦੋਨਾਂ ਦਾ ਜੋੜ ਕਿੰਨਾ? 100 ਹੈ। ਅਗਰ ਮੇਰੇ ਕੋਲ ਕੋਈ ਇੱਕ ਸੰਖਿਆ ਰਹੀ ਹੈ ਐਕਸ, ਪਰਫੈਕਟ ਹੈ, ਤੇ ਦੂਜੀ ਸੰਖਿਆ ਆਪਣੇ ਕੋਲ ਕੀ ਰਹੀ ਹੋਏਗੀ? ਕਹਿੰਦਾ ਕਿ ਇਹਨਾਂ ਦਾ ਐਲਸੀਐਫ ਦਾ ਮਤਲਬ ਇਹ ਗੈਪ ਬਰਾਬਰ ਹੋਏਗਾ, ਤਾਂ ਆਪਾਂ ਕਹਿ ਸਕਦੇ ਹਾਂ ਕਿ ਐਕਸ ਮਾਈਨਸ 100 ਮਾਈਨਸ ਐਕਸ ਕਰ ਲਈਏ, ਕਿਉਂਕਿ ਜੋੜ ਐਕਸ ਸੰਖਿਆ ਦਾ, ਠੀਕ ਹੈ ਬਈ, ਇੰਨਾ ਸਹੀ ਹੈ। ਹੁਣ ਕਹਿੰਦਾ ਇਹਨਾਂ ਦੋ ਸੰਖਿਆਵਾਂ ਦਾ, ਦੇਖੋ ਐਲਸੀਐਮ ਤੁਹਾਨੂੰ ਇੱਕ ਗੱਲ ਪਤਾ ਹੋਏਗੀ ਕਿ ਪ੍ਰੋਡਕਟ ਆਫ ਪਹਿਲੀ ਸੰਖਿਆ ਪ੍ਰੋਡਕਟ ਆਫ ਦੂਜੀ ਸੰਖਿਆ ਬਰਾਬਰ ਹੁੰਦਾ ਹੈ ਐਲਸੀਐਮ ਗੁਣਾ ਵਿੱਚ ਐਚਸੀਐਫ। ਵੀਰੋ ਯਾਦ ਰੱਖਣਾ, ਪਹਿਲੀ ਸੰਖਿਆ ਇਹ ਸਾਡੇ ਕੋਲੇ ਕੀ ਹੋ ਗਿਆ? ਦੂਜੀ ਸੰਖਿਆ ਬਰਾਬਰ ਹੋ ਗਿਆ ਐਲਸੀਐਮ ਕਿੰਨਾ? 495, ਤੇ ਐਲਸੀਐਫ ਕਿੰਨਾ ਵਾ? 5 ਹੈ। ਪਰਫੈਕਟ ਹੈ, ਇੱਥੋਂ ਤੱਕ ਦੀ ਗੱਲਬਾਤ ਸਮਝ ਆ ਗਈ। ਮੈਂ ਬੇਸਿਕ ਨਾਲ ਤਾਂ ਸਮਝਾ ਰਿਹਾ, ਚੀਜ਼ਾਂ ਸਮਝ ਆ ਜਾਣ। ਐਕਸ ਨੂੰ 100 ਨਾਲ ਕਰਾਂਗੇ ਤਾਂ 100x ਹੋ ਗਿਆ, ਐਕਸ ਨੂੰ ਐਕਸ ਨਾਲ ਕਰਾਂਗੇ ਤਾਂ ਐਕਸ ਸਕੇਅਰ ਹੋ ਗਿਆ, ਬਰਾਬਰ 495 ਨੂੰ 5 ਨਾਲ ਕਰਾਂਗੇ ਤਾਂ 5 5 25, 9 5 45, 2 47, ਤੇ ਚੱਕ ਦੋ ਫਟੇ, 6 4 24, ਤੇ ਕਿੰਨਾ ਹੋ ਗਿਆ? 5 4 20, ਤੇ 4 24, ਤੁਹਾਡੇ ਕੋਲ 24 75 ਆ ਜਾਣੇ, ਹਨਾ।
ए हो गया 2475 ਤੁਸੀਂ ਕਰ ਸਕਦੇ ਹੋ ਹੁਣ ਇਕੁਏਸ਼ਨ ਕਿਵੇਂ ਬਣਾ ਸਕਦੇ ਹੋ x ਦਾ ਸਕੁਅਰ ਮਾਈਨਸ ਦੇ ਵਿੱਚ 100x ਕਰ ਦੋ ਤੇ ਮਾਈਨਸ ਦੇ ਵਿੱਚ 2475 ਕਰ ਦੋ ਠੀਕ ਹੈ ਅਗਰ ਆਪਾਂ x ਪਹਿਲਾਂ ਲਿਆ ਵਾ ਤਾਂ ਇਹ ਤੁਹਾਡੇ ਕੋਲੇ ਨੰਬਰ ਕੀ ਬਣ ਜਾਣਾ ਇਹ ਪਲੱਸ ਦਾ ਬਣ ਜਾਣਾ ਇਹਨੂੰ ਬਰਾਬਰ 0 ਰੱਖ ਲਓ ਆ ਪਹਿਲਾਂ ਹੋ ਗਿਆ ਤਰੀਕਾ ਐ ਕਰਕੇ ਆਨਸਰ ਕੱਢਿਆ ਜਾ ਸਕਦਾ ਹੈ ਬਿਲਕੁਲ ਠੀਕ ਹੈ ਜੀ ਮਨਤ ਕਹਿੰਦੇ ਕਿ x ਤੇ 100 ਮਾਈਨਸ x ਕਰ ਦੋ ਜੀ ਠੀਕ ਹੈ ਜੀ रजनी रानी इन बातों को छोड़ दो ठीक है कोई कितना भी जोर करने वो चीजें नहीं बदलने वाली मैंने आपको पहले भी कह दिया और अब भी कह दिया है ठीक है बस तैयारी करो पेपर से ठीक है भाई ऐसी दो संख्या में हल करांगे तो जदों सानू पता लग गया कि ऐसी दो संख्या के आसपास चले जाओ देखो मान लो पहली गल है कि साडे कोले 50 दा अद्ध बनता है 50 दे अद्ध दे आसपास आप देख लिए 45 ते एक देख लिए 55 ठीक है इन्हां दोनों दा मल्टीप्लाई 5 5 25 है ते साडे कोले किन्ना 500 का 20 ते 4 2475 बन जाना बस आ लो जी 2475 आंसर हो गया तो सोखा फैक्टर करने का तरीका है x स्क्वायर माइनस दे विच किन्ना कर लिए 55x माइनस दे विच कर लिए 45x प्लस दे विच किन्ना हो जाना ताडे कोले 2475 चक दो फटे भाई नप दो किली ठीक है चक दो फटे तो थोड़े कोले एक क्वेश्चन की आ जाना वा x माइनस 45 बराबर 0 रख दो तो आ गया थोड़े कोले x बराबर 45 है दूसरा x बराबर 55 आ गया ਇਹ ਤੁਹਾਡੇ ਕੋਲੇ x ਦੀ ਵੈਲਿਊ ਆ ਗਈ ਇੱਕ ਨੂੰ ਆਪਾਂ ਕੀ ਕਰਾਂਗੇ ਕਿ ਇਹਦੇ ਵਿੱਚ ਜੇ ਦੋਨਾਂ ਦਾ ਡਿਫਰੈਂਸ ਦੇਖਾਂਗੇ ਇਹਨਾਂ ਨੇ ਅੰਤਰ ਪੁੱਛਿਆ ਤਾਂ ਅੰਤਰ ਦੋਨਾਂ ਦਾ 10 ਆ ਜਾਏਗਾ ਆਨਸਰ ਆ ਗਿਆ ਜੀ ਤੁਹਾਡਾ ਸਾਰਿਆਂ ਦਾ ਠੀਕ ਹੈ ਸਮਝ ਆ ਗਿਆ ਕਿ ਨਹੀਂ ਆ ਗਿਆ ਬਾਕੀ ਚੀਜ਼ਾਂ ਛੋੜ ਦੋ ਆ ਮਤ ਦੇਖਾ ਕਰੋ ਐਸੇ YouTube ਚੈਨਲੋਂ ਕੋ ਦਿਮਾਗ ਖਰਾਬ ਹੁੰਦਾ ਜੀ ਤੁਹਾਡਾ ਹੋਰ ਕੁਝ ਨਹੀਂ ਹੈ ਠੀਕ ਹੈ ਬਸ ਸਮਝ ਆ ਗਿਆ ਚਲਿਏ ਅੱਗੇ ਕਿਸੇ ਨੂੰ ਕੋਈ ਹੋਰ ਡਾਊਟ ਪੁੱਛ ਰਿਹਾ ਇੱਥੇ ਮੈਨੂੰ ਪੁੱਛ ਸਕਦਾ ਹੈ ਅਗਰ ਕਿਸੇ ਨੂੰ ਕੋਈ ਡਾਊਟ ਹੈ ਕਾਈਂਡਲੀ ਤੁਸੀਂ ਮੈਨੂੰ ਫਟਾਫਟ ਜਾਣ ਸਕਦੇ ਹੋ ਪੁੱਛ ਸਕਦੇ ਹੋ कमेंट करके वेरी गुड जल्दी जल्दी दस्या करो मैं जल्दी जल्दी जेकर किसी ने कोई कमेंट पूछना है गोपी शर्मा है वेरी गुड है जी एनीवन सर जी पटवारी है ओके चलो भाई चलो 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 शाबाश एक अप्रोच और भी ला सकते हैं बट तुसी पहली अप्रोच समझो इतना ही सफिशिएंट है अगला क्वेश्चन तुहाडी स्क्रीन ते है कहना कि ग्रेट सब तो वड्डा से नंबर दसो कहना कि सब तो वड्डी संख्या दसो जो कि 1657 अते 2037 नूं वंडन ते क्रमवार इहदा 6 अते 5 बाकी बचदा है इहदा मतलब की है कि आपां इहदे चो ओ संख्या चुकनी है फर्ज कर लो कि आपां इहदे चो कोई संख्या चुक ली इन्हां चार ऑप्शनां चो उहनूं अगर आपां 1657 नाल भाग करिए तां तुहाडे कोले 6 रिमाइंडर बचने चाहीदे जे जेकर आपां उसे नंबर नूं 2037 ते भाग करिए तुहाडे कोले 5 रिमाइंडर बचना चाहीदा वा ठीक है जी ओके तां इसे तरीके नाल सवालां दे आंसर आपां दे सकदे हां ਤਾਂ ਪਰਫੈਕਟਲੀ ਯਾਦ ਰੱਖ ਲਿਓ ਪਿਛਲੇ ਸਵਾਲ ਦੇ ਵਿੱਚ ਬੱਚਾ ਕਹਿੰਦਾ ਸਰ ਇੱਕ ਮੈਨੂੰ ਸ਼ਾਰਟਕਟ ਦੇ ਦਿਓ ਵੀਰੇ ਯਾਰ ਕੁਛ ਨਹੀਂ ਸ਼ਾਰਟਕਟ ਐਨੀ ਹੁੰਦੀ ਹੈ ਜਿਹੜਾ ਸਮ ਦਿੱਤਾ ਹੁੰਦਾ ਨਾ ਸਮ ਉਹ ਸਮ ਨੂੰ ਤੁਸੀਂ ਕੀ ਕਰਨਾ ਧਿਆਨ ਦੇ ਲਓ ਮੈਂ ਤੁਹਾਨੂੰ ਸਕਰੀਨ ਤੇ ਸਮਝਾ ਦਿੰਦਾ ਬੜੀਆਂ ਚੀਜ਼ਾਂ ਧਿਆਨ ਤੁਹਾਡੇ ਸਮਝ ਆ ਜਾਣਗੀਆਂ ਠੀਕ ਹੈ ਤਾਂ ਉਹਦਾ ਤੁਸੀਂ ਕੀ ਕਰਨਾ ਹੁੰਦਾ ਜਿਹੜਾ ਐਸਸੀਐਫ ਹੁੰਦਾ ਨਾ ਉਹਦੇ ਨਾਲ ਤੁਸੀਂ ਕੀ ਕਰ ਲਓ ਡਿਵਾਈਡ ਕਰ ਲਓ ਇਸ ਕਰਕੇ ਬਹੁਤ ਸਾਰੇ ਬੱਚੇ ਕਨਫਿਊਜ਼ ਹੋ ਜਾਣਗੇ ਮੈਂ ਪੈਟਰਨ ਨਾਲ ਸਮਝਾ ਰਿਹਾ 20 ਜਿਹੜਾ ਤੁਹਾਡੇ ਕੋਲ 20 ਬਚੇਗਾ ਨਾ ਉਹ ਦੋਨਾਂ ਨੰਬਰਾਂ ਨਾਲ ਜੋੜ ਬਚੇਗਾ ਜੋੜਾ ਨੰਬਰਾਂ ਨਾਲ ਜੋੜ ਬਚੇਗਾ ਸਮਝ ਆ ਗਿਆ ਤਾਂ ਤੁਸੀਂ ਕੀ ਕਰਨਾ ਹੈ ਕਿ ਉਹਦਾ ਹਾਫ ਕਰ ਲਓ ਉਹ ਤੁਹਾਡੇ ਕੋਲੇ ਇਹਨਾਂ ਦਾ ਡਿਫਰੈਂਸ ਆ ਜਾਏਗਾ ਇਹ ਕੁਐਸਚਨ ਤੇ ਵੈਰੀ ਕਰਦਾ ਹੈ ਤਾਂ ਕਰਕੇ ਮੈਂ ਕਰਵਾਇਆ ਨਹੀਂ ਸੀ ਇਹਨੂੰ ਇਦਾਂ ਹੀ ਕਰ ਲਓ ਜ਼ਿਆਦਾ ਵਧੀਆ ਰਹੂਗਾ ਅਗਲਾ ਕੁਐਸਚਨ ਦਾ ਆਨਸਰ ਤੁਸੀਂ ਫਟਾਫਟ ਦੇ ਦਿਓ ਵੀ ਸਕਰੀਨ ਤੇ ਜਲਦੀ ਜਲਦੀ ਜਦੋਂ ਵੀ ਪੇਪਰ 'ਚ ਐਸਾ ਕੁਐਸਚਨ ਆ ਜੇ ਗ੍ਰੇਟੈਸਟ ਪੁੱਛਿਆ ਜਾਵੇ ਤਾਂ ਗ੍ਰੇਟੈਸਟ ਦੇ ਵਿੱਚ ਤੁਸੀਂ ਹਮੇਸ਼ਾ ਕੀ ਕਰਨਾ ਐਚਸੀਐਫ ਕਰਨਾ ਹੈ ਕੀ ਕਰਨਾ ਵੀਰੇ ਐਚਸੀਐਫ ਕਰਨਾ ਹੈ ਹੁਣ ਆਪਾਂ ਐਚਸੀਐਫ ਕਰਾਂਗੇ ਤਾਂ 1657 ਦੇ ਵਿੱਚੋਂ ਆਪਾਂ ਪਹਿਲਾਂ ਹੀ ਕੱਢ ਦੇਣੇ ਆ 6 ਤੁਹਾਡੇ ਕੋਲੇ ਕਿੰਨੇ ਬਚ ਗਏ 1651 ਬਚ ਗਏ ਜੀ 1651 ਬਿਲਕੁਲ ਠੀਕ ਹੈ ਜੀ ਓਕੇ ਉਸ ਤੋਂ ਬਾਅਦ ਤੁਹਾਡੇ ਕੋਲੇ ਦੂਸਰਾ ਨੰਬਰ ਕੀ ਹੈ 2037 ਹੈ ਜਿਹਦੇ ਵਿੱਚੋਂ ਆਪਾਂ ਕਿੰਨੇ ਚੁੱਕ ਲੈਣੇ ਆ 5 ਤਾਂ ਤੁਹਾਡੇ ਕੋਲੇ ਕਿੰਨੇ ਬਚਨੇ 2032 ਹੁਣ ਆਪਾਂ ਇਹਨਾਂ ਦੋਨਾਂ ਦਾ ਕੀ ਕਰਨਾ ਐਸਸੀਐਫ ਮੈਨੂੰ ਦੱਸੋ ਕਿ ਆਪਣੇ ਕੋਲੇ ਇੰਨਾ ਸਮਾਂ ਹੈਗਾ ਪਵਨ ਕਿ ਪੇਪਰ 'ਚ ਬੈਠ ਕੇ ਆਪਾਂ ਇੰਨਾ ਕਰਦੇ ਰਹੀਏ ਨਹੀਂ ਮੇਰੇ ਵਾਲਾ ਤਰੀਕਾ ਅਪਣਾਈ ਕਰੋ ਕੀ ਤਰੀਕਾ ਦੱਸਿਆ ਸੀਗਾ ਕਿ 1651, 2032 ਦਾ ਡਿਫਰੈਂਸ ਕਰ ਲਓ ਠੀਕ ਹੈ ਬਈ ਡਿਫਰੈਂਸ ਆਪਾਂ ਕਰਾਂਗੇ 2032 ਤੇ 1651 ਦਾ ਤੁਹਾਡੇ ਕੋਲੇ 1 ਬਚ ਗਿਆ ਤੇ 13 ਦੇ ਵਿੱਚੋਂ ਗਏ ਤਾਂ ਆਪਣੇ ਕੋਲੇ ਕਿੰਨੇ ਬਚ ਜਾਣੇ ਆ 8 ਆ ਠੀਕ ਹੈ ਇੱਥੇ ਤੁਹਾਡੇ ਕੋਲੇ ਕਿੰਨੇ ਬਚ ਗਏ 9 ਦੇ ਵਿੱਚੋਂ 3 ਹੈ ਤੇ ਇੱਥੇ ਸਾਡੇ ਕੋਲੇ 381 ਆ ਗਿਆ 381 ਆਪਣੇ ਕੋਲੇ ਕੀ ਆ ਗਿਆ ਇਹਨਾਂ ਦਾ ਡਿਫਰੈਂਸ ਆ ਗਿਆ ਬੱਚੇ 381 ਡਿਫਰੈਂਸ ਆ ਗਿਆ ਤਾਂ ਆਪਾਂ ਕੀ ਕਰਨਾ ਇਸ 381 ਦੇ ਫੈਕਟਰ ਬਣਾ ਲਓ ਫੈਕਟਰ ਤਾਂ ਬਣਾ ਹੀ ਸਕਦੇ ਆ ਤਾਂ ਮੈਂ ਇਹਦੇ ਫੈਕਟਰ ਬਣਾਉਂਗਾ ਮੇਰੇ ਕੋਲੇ ਮਿਨੀਮਮ 127 × 3 ਬਣ ਗਿਆ 7 ਆ 21 3 6 18 2 ਠੀਕ ਹੈ
ਇਹਦਾ ਮਤਲਬ ਹੋ ਗਿਆ ਕਿ ਜਾਂ ਤਾਂ ਇਹ ਨੰਬਰ ਇਹਦਾ ਐਸਸੀਐਫ ਹੋਏਗਾ ਜਾਂ ਇਹਦਾ ਫੈਕਟਰ ਇਹਦਾ ਐਸਸੀਐਫ ਹੋਏਗਾ। ਤਾਂ 381 ਆਪਸ਼ਨ ਵਿੱਚ ਹੈਗੇ ਆ, ਨਹੀਂ ਹੈ, 127 ਆਪਸ਼ਨ ਚ ਹੈਗਾ, ਹੈਗਾ, ਚੱਕੋ ਆਨਸਰ ਲਾ ਦਿਓ। ਇਸ ਪ੍ਰੋਸੀਜਰ ਨੂੰ ਅਪਲਾਈ ਕਰ ਲਿਓ, ਤੁਹਾਨੂੰ ਬਹੁਤ ਸੌਖਾ ਰਹੇਗਾ, ਠੀਕ ਹੈ ਜੀ, ਤੁਹਾਨੂੰ ਬਹੁਤ ਜ਼ਿਆਦਾ ਸੌਖਾ ਰਹਿਣਾ ਵਾ। ਯਾਦ ਆ ਗਿਆ, ਕੋਈ ਦਿੱਕਤ ਇੱਥੋਂ ਤੱਕ? ਸਮਝ ਆ ਰਿਹਾ ਸਾਰਿਆਂ ਨੂੰ? ਸਮਝ ਆ ਰਿਹਾ ਤਾਂ ਕਮੈਂਟ ਕਰਕੇ ਹੌਸਲਾ ਦਿੰਦੇ ਜਾਇਓ ਕਿ ਸਰ ਬਿਲਕੁਲ ਠੀਕ ਹੈ, ਬਾਗੋ ਬਾਗ ਆ ਜੀ। ਕਹਿੰਦਾ ਦੋ ਨੰਬਰਾਂ ਦਾ ਰੇਸ਼ੀਓ 3:4 ਹੈ, ਦੋ ਨੰਬਰਾਂ ਦਾ ਰੇਸ਼ੀਓ ਕਿੰਨਾ ਹੈ? 3:4 ਹੈ, ਠੀਕ ਹੈ। ਐਂਡ ਦੇਅਰ ਐਸਸੀਐਫ ਕਿੰਨਾ ਹੈ? 4 ਹੈ। ਤਾਂ ਆਪਾਂ ਉਹਨਾਂ ਦਾ ਕੀ ਦੱਸਣਾ? ਐਲਸੀਐਮ ਦੱਸਣਾ ਹੈ। ਦੱਸੋ ਵੀ ਫਟਾਫਟ ਕਿੰਨਾ ਕਿੰਨਾ ਆਨਸਰ ਆਏਗਾ। ਤਾਂ ਸਿੰਪਲ ਜਿਹਾ ਕੁਐਸਚਨ ਹੈ, ਤੁਹਾਡੀ ਸਕਰੀਨ ਤੇ ਹੈ, ਕਾਈਂਡਲੀ ਇਹਨੂੰ ਦੱਸੋ ਸਾਰੇ ਬੱਚੇ। ਵੈਰੀ ਗੁੱਡ, ਠੀਕ ਹੈ, ਫਟਾਫਟ ਦੱਸੋ ਜੀ ਦਾ ਆਨਸਰ ਕਿੰਨਾ ਆਏਗਾ, ਜਲਦੀ ਜਲਦੀ ਦੱਸੋ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਇੰਪੋਰਟੈਂਟ ਕੁਐਸਚਨ ਹੈ, ਇੰਪੋਰਟੈਂਟ ਕੁਐਸਚਨ ਹੈ ਜੀ, ਜਲਦੀ ਜਲਦੀ ਆਨਸਰ ਦੱਸੋ, ਸ਼ਾਬਾਸ਼, ਫਟਾਫਟ ਫਟਾਫਟ। ਹਲਵਾ ਕੁਐਸਚਨ ਹੈ, ਇਹ ਪੇਪਰ 'ਚ ਕੁਐਸਚਨ ਪਾਇਆ ਸੀ। ਵੈਰੀ ਗੁੱਡ ਈਵਨਿੰਗ ਜੀ, ਵੈਰੀ ਗੁੱਡ ਈਵਨਿੰਗ, ਦੱਸੋ ਬਈ ਆਨਸਰ। ਥੋੜ੍ਹੀ ਦੇਰ ਪਹਿਲਾਂ ਆਪਾਂ ਜ਼ਿਕਰ ਕੀਤਾ ਹੈ ਕਿ ਕੋਈ ਨੰਬਰ ਕੀ ਹੋ ਸਕਦਾ ਹੈ। ਜਦੋਂ ਵੀ ਕਿਸੇ ਸੰਖਿਆ ਦਾ ਆ ਕੇ ਆ ਜਾਏ, ਮੰਨ ਲਓ ਕਿ ਸਾਡੇ ਕੋਲ ਪਹਿਲੀ ਸੰਖਿਆ 3 ਹੈ ਤੇ ਦੂਸਰੀ ਸੰਖਿਆ ਸਾਡੇ ਕੋਲ 4 ਹੈ, ਐਸਸੀਐਫ ਹੁੰਦਾ ਨਾ, ਉਹ ਪੱਕੀ ਗੱਲ ਹੈ ਕਿ ਇਹਨਾਂ ਦਾ ਮਲਟੀਪਲ ਹੈ। ਇਹਦਾ ਮਤਲਬ ਹੈ ਜੇ 3x4 ਕਰ ਦਈਏ, ਜੇ ਆਪਾਂ 4x4 ਕਰ ਦਈਏ, ਤਾਂ ਸਾਡੇ ਕੋਲ ਮਿਨੀਮਮ 12 ਤੇ ਮਿਨੀਮਮ ਤੁਹਾਡੇ ਕੋਲ 16, ਇਹ ਦੋ ਸੰਖਿਆ ਬਣਦੀਆਂ ਸੀਗੀਆਂ, ਕਰੈਕਟ। ਤਾਂ ਇਹਨਾਂ ਦਾ, ਕਿਉਂਕਿ ਇਹ ਦੋ ਸੰਖਿਆ ਦਾ ਅੰਤਰ ਕਿੰਨਾ? 4 ਹੈ, ਇਹਦਾ ਮਤਲਬ ਇਹ ਗੱਲ ਬਿਲਕੁਲ ਸਹੀ ਹੈ। ਇਹਨੇ ਪੁੱਛਿਆ ਕਿ ਆਪਣੇ ਤੋਂ ਇਹਨਾਂ ਦਾ ਐਲਸੀਅਮ ਪੁੱਛਿਆ, 12 ਤੇ 16 ਦਾ ਐਲਸੀਅਮ ਕਿੰਨਾ ਹੋਏਗਾ? ਉਹ ਵੈਰੀ ਗੁੱਡ, ਕਿੰਨਾ ਹੋ ਜਾਣਾ ਵਾ? 48। ਬੱਲੇ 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 ਬੱਲੇ, ਮੈਂ ਕਹਿੰਦਾ ਭੁੱਖੇ ਸ਼ੇਰਾਂ ਵਰਗੇ ਬੈਠੇ, ਇਹਨੇ ਜਲਦੀ ਜਲਦੀ ਆਨਸਰ ਕਰਤਾ, ਠੀਕ ਹੈ, ਓਕੇ। ਅਗਲਾ ਕੁਐਸਚਨ ਹੈ ਜੀ, ਕਹਿੰਦਾ ਲੀਸਟ, ਹਾਂ ਇਹ ਦਾ ਅੱਗੇ, ਲੀਸਟ ਮਲਟੀਪਲ ਆਫ 7, 7 ਦਾ ਮਲਟੀਪਲ। ਮਲਟੀਪਲ ਦਾ ਮਤਲਬ ਪਤਾ ਕੀ ਹੁੰਦਾ? ਕਿਸੇ ਸੰਖਿਆ ਦਾ ਗੁਣਜ। ਕਹਿੰਦਾ ਉਹ ਸੰਖਿਆ ਦੱਸੋ ਜਿਹਦੇ ਪਾੜੇ 'ਚ 7 ਹੈਗੀ ਹੈ। ਕਹਿੰਦਾ ਜੇਕਰ ਆਪਾਂ ਇਸਨੂੰ, ਜੇਕਰ ਇਸਨੂੰ ਆਪਾਂ ਕੀ ਕਰੀਏ, ਡਿਵਾਈਡ ਕਰੀਏ 4 ਤੇ, ਕਹਿੰਦਾ ਡਿਵਾਈਡਡ ਬਾਈ 6, 9, 15, 18 ਤੇ 4 ਰਿਮਾਈਂਡਰ ਬਚੇਗਾ। ਸਵਾਲ ਸਮਝ ਗਏ ਹੋ ਬਈ? ਇਹ ਜਿਹੜੇ 4 ਆਪਸ਼ਨ ਹੈ ਨਾ, ਇਹ ਤਕਰੀਬਨ 7 ਦਾ ਇਹਦੇ 'ਚ ਗੁਣਾ ਹੋ, 7 ਦਾ ਇਹਦੇ 'ਚ ਡਿਵਾਈਡ ਪਾੜਾ ਹੋਣਾ ਚਾਹੀਦਾ, ਟੇਬਲ ਹੋਣਾ ਚਾਹੀਦਾ, ਠੀਕ ਹੈ, 7 ਦਾ ਟੇਬਲ ਇਹਦੇ 'ਚ ਮੌਜੂਦ ਹੋਵੇ। ਲੇਕਿਨ ਅਗਰ ਆਪਾਂ ਇਸ ਨੂੰ 6 ਨਾਲ 9 ਨਾਲ 15 ਨਾਲ 18 ਨਾਲ ਭਾਗ ਕਰੀਏ ਤਾਂ 4 ਰਿਮਾਈਂਡਰ ਬਚੇ। ਇਹ ਸਵਾਲ ਦਾ ਆਨਸਰ ਦੇ ਦੋਗੇ ਤੁਸੀਂ, ਠੀਕ ਹੈ। ਮੈਂ ਨਹੀਂ ਚਾਹੁੰਦਾ ਕਿ ਆਪਾਂ ਟਾਈਮ ਵੇਸਟ ਕਰੀਏ, ਬਹੁਤ ਸਿੰਪਲ ਜਿਹਾ ਕੁਐਸਚਨ ਹੈ। ਕਿਸੇ ਵੀ ਕੁਐਸਚਨ 'ਚ ਸਮਝਣ 'ਚ ਪ੍ਰੋਬਲਮ ਆਵੇ ਕਮੈਂਟ ਕਰ ਦਿਓ, ਮੈਂ ਪੂਰੀ ਟਰਾਈ ਕਰਾਂਗਾ ਕਿ ਤੁਹਾਨੂੰ ਵਾਪਸ ਤੋਂ ਸਮਝਾ ਦੇਵਾਂ, ਬਸ ਆਸਾਨੀ ਤਰੀਕੇ ਨਾਲ। ਹਰ ਸਵਾਲ ਦੇ ਦੋ ਦੋ ਤਿੰਨ ਤਿੰਨ ਤਰੀਕੇ ਕਰਾਂਗੇ ਤਾਂ ਕਿ ਤੁਹਾਨੂੰ ਕੋਈ ਵੀ ਮੈਥਡ ਸਮਝ ਆ ਜਾਏ ਔਰ ਤੁਹਾਡਾ ਚੈਪਟਰ ਪੂਰਾ ਰਿਵੀਜ਼ਨ ਹੋ ਜਾਏ, ਔਰ ਇਸ ਚੈਪਟਰ ਤੋਂ ਬਾਅਦ ਕੋਈ ਵੀ ਸਮ ਨਹੀਂ ਆਏਗਾ। ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੈਂ ਕੋਈ ਕਨਸੈਪਟ ਛੱਡਣਾ ਨਹੀਂ ਵੀ ਜਿਹੜਾ ਤੁਹਾਨੂੰ ਨਾ ਆਵੇ। 364 ਆਨਸਰ ਕਰਨ ਵਾਲੇ ਸਾਰੇ ਕੈਂਡੀਡੇਟ ਦੇ ਵਿੱਚੋਂ ਨਾਮ ਹੈ ਸ਼ਿਲਪਾ, ਸ਼ਿਲਪਾ ਵੈਰੀ ਗੁੱਡ, ਕੀਪ ਇਟ ਅਪ, ਠੀਕ ਹੈ। ਗੋਪੀ ਦਾ ਆਨਸਰ ਬਹੁਤ ਵਧੀਆ, ਗੋਪੀ ਸ਼ਰਮਾ, ਸ਼ਿਵਮ ਵੈਰੀ ਗੁੱਡ ਹੈ, ਗੁਰਦੀਪ ਸਿੰਘ ਵੈਰੀ ਗੁੱਡ, ਰੁਪਿੰਦਰ ਕੌਰ ਵੈਰੀ ਗੁੱਡ ਹੈ, ਪਵਨ ਸੰਧੂ ਵੈਰੀ ਗੁੱਡ ਆਨਸਰ ਹੈ ਜੀ, ਪ੍ਰਿਆ ਮਿੱਤਲ ਵੈਰੀ ਗੁੱਡ ਆਨਸਰ ਹੈ, ਪ੍ਰੀਤੀ ਤੇ ਮੰਨਤ ਬਹੁਤ ਬੜੀ ਆਨਸਰ ਹੈ, ਠੀਕ ਹੈ। ਪਹਿਲਾ ਤਰੀਕਾ ਕੀ ਹੈ? ਸਿੰਪਲ ਦਾ, ਬਹੁਤ ਸਧਾਰਨ ਹੈ। 7 ਦਾ ਪਹਾੜਾ ਦੇਖ ਲਓ ਕਿਹਦੇ 'ਚ ਹੈਗਾ ਵਾ, ਇਹਦੇ 'ਚ ਹੈਗਾ ਹੈ ਨਹੀਂ, ਇਹਨੂੰ ਤਾਂ ਖਤਮ ਕਰ ਦਿਓ, ਇਹਨੂੰ ਤਾਂ ਬਿਲਕੁਲ ਹੀ ਖਤਮ ਕਰ ਦਿਓ। 7 ਦਾ ਪਹਾੜਾ ਹੈਗਾ ਇਹਦੇ 'ਚ ਵੀ ਹੈ ਨਹੀਂਗਾ, ਠੀਕ ਹੈ ਜੀ। 7 ਦਾ ਪਹਾੜਾ ਹੈਗਾ ਇਹਦੇ 'ਚ ਵੀ ਹੈ ਨਹੀਂਗਾ, 7 × 14 ਤੇ ਹੈ ਨਹੀਂਗਾ, ਇਹਦੇ 'ਚ ਹੈਗਾ ਸਾਡੇ ਕੋਲ 7×5 = 35। ਆ ਚੱਕੋ ਜੀ ਆਨਸਰ ਹੋ ਗਿਆ, ਕਿ ਜ਼ੋਰ ਲੱਗਿਆ, ਕਿ ਜ਼ੋਰ ਲੱਗਿਆ ਸਾਡੇ ਕੋਲ ਬਈ। ਉਹ ਸਾਨੂੰ ਕਹਿੰਦਾ ਹੈ ਭਾਈ 7 ਦਾ ਪਹਾੜਾ ਹੋਣਾ ਚਾਹੀਦਾ, ਗੱਲ ਖਤਮ ਹੋ ਗਈ, ਖਤਮ ਹੋ ਗਿਆ ਕੁਐਸਚਨ, ਹੈ ਕੁਛ ਬਚਾ ਹੈ? ਕੁਛ ਨਹੀਂ ਬਚਾ। ਲੇਕਿਨ ਤਕਨੀਕੀ ਤੌਰ ਤੇ ਹੱਲ ਕਰਨ ਦਾ ਤਰੀਕਾ ਕੀ ਹੈ, ਸੋਲੂਸ਼ਨ ਇਹਦਾ ਕੀ ਹੈ? ਸੋਲੂਸ਼ਨ ਹੈਗਾ ਕਿ ਜਿਹੜੀਆਂ ਸੰਖਿਆਵਾਂ ਤੁਹਾਨੂੰ 6, 9, 15 ਅਤੇ 18 ਦਿੱਤੀਆਂ, ਇਹਨਾਂ ਦਾ ਆਪਾਂ ਕੀ ਕੱਢਣਾ? ਐਲਸੀਐਮ। ਇਹਨਾਂ ਦਾ ਐਲਸੀਐਮ ਕਿੰਨਾ ਆ ਗਿਆ? 90। ਕਿੰਨਾ ਐਲਸੀਐਮ ਆ ਗਿਆ? 90। ਲੇਕਿਨ ਸਾਡੇ ਕੋਲ ਕਹਿੰਦਾ ਉਹ 7 ਦਾ ਮਲਟੀਪਲ ਹੋਣਾ ਚਾਹੀਦਾ। ਲੇਕਿਨ ਹਰ ਹਰ ਕੰਡੀਸ਼ਨ 'ਚ 4-4 ਸ਼ੇਸ਼ਫਲ ਵੀ ਬਚੇ। ਮੈਂ ਜੇ ਤੁਹਾਨੂੰ ਇਹ ਗੱਲ ਕਹਾਂ ਕਿ ਵੀ ਮੈਂ, ਮੇਰੇ ਕੋਲ ਸੰਖਿਆ 1-10 ਹੈ, ਠੀਕ ਹੈ, ਤੇ ਜੇ ਮੈਂ 4 ਸ਼ੇਸ਼ਫਲ ਬਚਾਉਣਾ ਹੈ, 5 ਨਾਲ ਭਾਗ ਕਰਾਂ ਤਾਂ ਮੈਨੂੰ 4 ਜੋੜ ਦੇਣੀ ਪਏਗੀ ਸੰਖਿਆ। ਤਾਂ ਮੇਰਾ ਮਤਲਬ ਇਹ ਹੈਗਾ ਕਿ ਜੇਕਰ ਕੋਈ ਸੰਖਿਆ ਮਲਟੀਪਲ ਹੈ, ਉਹ ਇਸ 9 ਦੇ ਨਾਲ ਗੁਣਾ ਹੋਏਗਾ, ਰਿਮਾਈਂਡਰ ਸਾਡੇ ਕੋਲ ਬਚ ਰਿਹਾ, ਤਾਂ ਮਿਨੀਮਮ ਆ 4 ਰਿਮਾਈਂਡਰ ਇਹਦੇ ਵਿੱਚ ਜੁੜ ਜਾਏਗਾ। ਇਹ ਸਵਾਲ ਦਾ ਤਕਨੀਕੀ ਰੂਪ ਹੈ ਹੱਲ ਕਰਨ ਦਾ ਤਰੀਕਾ, ਠੀਕ ਹੈ, ਕਿਉਂਕਿ ਸਾਨੂੰ ਇਹ ਪਤਾ ਹੈ ਕਿ ਸਾਡੇ ਕੋਲ 7 ਨਾਲ ਭਾਗਫਲ ਜ਼ਰੂਰੀ ਹੈ, 7 ਦਾ ਭਾਗਫਲ ਹੋਣਾ ਜ਼ਰੂਰੀ ਹੈ। ਤੇ ਆਪਾਂ ਕੀ ਕਰ ਸਕਦੇ ਹਾਂ? ਇਹਦਾ ਮਤਲਬ ਹੈ ਕਿ 90 ਨੂੰ 1 ਨਾਲ ਗੁਣਾ ਕਰਕੇ 4 ਜੋੜ ਦਈਏ, ਇਹ ਤਾਂ ਬਣ ਗਿਆ 94, ਜੋ ਹੋਏਗਾ ਨਹੀਂ। 90 ਦੇ ਨਾਲ 2 ਦਾ ਇਸ ਕੇ ਦਾ ਮਤਲਬ ਹੈ ਕਿ ਕੋਈ ਸੰਖਿਆ ਅਜੂਮ ਕਰ ਲਓ ਜਿਸ ਨਾਲ ਤੁਸੀਂ
चेक कर लो, 90 ਨੂੰ 2 ਨਾਲ ਗੁਣਾ ਕਰਦਾ ਤਾਂ 90 ਦੁਣਾ 184 ਦੇ ਵਿੱਚ 180 ਚ 4 ਜੋੜੇ 184 ਜੋ ਆਨਸਰ ਨਹੀਂ ਹੋਏਗਾ। ਜੇ ਮੈਂ 90 ਦੇ ਨਾਲ 3 ਦਾ ਗੁਣਾ ਕਰਕੇ 4 ਜੋੜਦਾ ਤਾਂ ਮੇਰੇ ਕੋਲੇ 270 + 4 ਕਰਦੇ ਨੇ ਤਾਂ 274 ਹੈ ਜੋ ਪੋਸੀਬਲ ਨਹੀਂ ਹੋਏਗਾ ਕਿਉਂਕਿ 7 ਆ 21 5 54 ਨਹੀਂ ਆਉਂਦਾ। ਠੀਕ ਹੈ, ਮੈਂ ਅੱਗੇ ਕਰ ਲੈਣਾ ਕਿ 90 ਦੇ ਨਾਲ ਅਗਰ ਮੈਂ 4 ਦਾ ਕਰਕੇ 4 ਜੋੜਦਾ ਤਾਂ 360 + 4 ਕਰ ਲੈਣੇ ਆ ਤਾਂ 364 ਬਣ ਗਿਆ ਜਿਸ ਤੇ 7 ਦਾ ਭਾਗ ਜਾਂਦਾ। ਇਸ ਅਪਰੋਚ ਨਾਲ ਵੀ सवाल किते जा सकते हैं। आ जाओ भी, अगला क्वेश्चन थोड़ी स्क्रीन पे आ रहा। चलो भी मास्टर जी, अगला सवाल है, कहना दो संख्याओं का प्रोडक्ट, आ प्रोडक्ट ऑफ दो को प्राइम नंबर दा 117 है, इनका दा एसईएफ कितना वा वो तुसी दसना है। दियो भी आंसर, नीटर दा क्वेश्चन सीरीज सीगा, डेयरी डिवेलपमेंट ऑफिसर का पेपर सीगा यह। ठीक है, डेयरी डिवेलपमेंट का पेपर सीगा, सो ओदा क्वेश्चन है यह, बहुत आसान क्वेश्चन सीगा। कल अगर जो थोनू संडे नू यह पेपर च सवाल आ जांदा चिब कढ़ दिओ तुसी। ठीक है सारे जने, मैं थानू सब नू दस्या है कि को प्राइम किनू कहिंदे आ। को प्राइम का मतलब की हुंदा है कि जिन्ना संख्यावां दा एचसीएफ एक होएगा। ठीक है, अभी अभी एवी एवी पोल कहिंदे आ कि ठीक है भाई आंसर दे दो, पर इह तां गलत है। अच्छा जी, 117 कहें, कुछ कहें, नीमो कंबोज कहें एक ला दो, है ना भी, एक नाल तां गल बननी नहीं है। राइट, हुण मेरे कोले कोई संख्या की है, प्रोडक्ट ऑफ टू को प्राइम, हुण दो को प्राइम नंबर के प्रोडक्ट कितने 117 है, पहली संख्या यह है दूजी संख्या यह है। ठीक है, बना सकते हैं आप एचसीएफ। हुण अगर आप दोनों का एचसीएफ करांगे तो सानू पता है कि एचसीएफ साडे कोले की बनेगा, एक बनेगा, यही गल है ना। तो आप करना एलसीएम कढ़ा, तो जे मेरे को मैक्सीम एक का 117 का एलसीएम कढ़ा तो 117 ही आएगा, तो ऑप्शन नंबर आ गया। जेकर एचसीएफ कढ़ोगे तो एक आ जाएगा। अगला क्वेश्चन थोड़ी स्क्रीन पर आ रहा है, कहता लार्जेस्ट, ओके मैंशोरेशन लिया, मैंशोरेशन ए कि लिया, गलत जी करके लिया फिर तुम। चलो भाई, अच्छा ये नीटर वाली सीरीज है भाई, ये नीटर वाली सीरीज के क्वेश्चन है। स्क्रीन पर पहला क्वेश्चन है तेजे, दे दियो मैनू आंसर। लार्जेस्ट मेजरिंग सिलेंडर दैट कैन बी एक्यूरेट फिल द 3 टैंक ऑफ कैपेसिटी 98। अच्छा सिंपल ही है, कोई दिक्कत नहीं, मेरे तो गलत बोलिया गया, सॉरी सर, मी एचसीएफ दसता, कोई गल नहीं। द लार्जेस्ट मेजरिंग सिलेंडर है 3, इनू आप 3 टैंकों नू कैपेसिटी हैगी 98, 182, 266 है, तो तुसी दसो कि दी बराबर किन्नी किन्नी कैपेसिटी होएगी। आवा तुहाडे कोले एक इस तरीके का ड्रम है बच्चे, जिड़ा विच 98 लीटर पेट्रोल डीजल या दुध घ्यो आ, इहदे विच किन्ना हैगा वा अपने कोले 182 है, ते थर्ड हैगा वा जिहड़ा साडे कोले इस तरीके दे विच 266 है। अपने को क्या निकालना है, इसमें से इक्वल कैपेसिटी का निकालना है, तो इसमें से इक्वल कैपेसिटी का वो बर्तन कुछ भी निकाल लो बराबर मात्रा में, इसका मतलब है कि इसका आंसर एचसीएफ जाएगा। 98, 182 और 266 है, अगर मैं इन दोनों का गैप देखता हूं तो मेरे पास 84 निकलेगा, इन दोनों का गैप देखता हूं तो अपने पास 182, 166 है, 18 के विचों जोड़ देने तो तद भी तुहाडे कोले 84 निकलेगा। या तो इन्हों का गैप जिहड़ा होएगा तुहाडा आंसर होएगा, जां फिर इहदा मल्टीपल होएगा, तो मैं लिख सकता हूं 12, 7, 84 है, तो 14, 6, 84 है, या फिर 21 × 4 साडे कोले 84 है। राइट है कि इहदे विच 21 हैगा है नहीं गा, खत्म कर दो, कि 12 हैगा है नहीं गा, खत्म कर दो, कि 7 हैगा बिल्कुल हैगा, पर सानू तां हाईएस्ट दसना है, हाईएस्ट दे विच की हैगा 14 तुहाडा आंसर आ गया। आ लो जी, मैं थोनू बार बार एक गल्ला कह रहा हां कि डिफरेंस दे नाल भी आपां एचसीएफ कढ सकदे हां। अगला क्वेश्चन है जी, आ जाओ अगला सवाल। ओके अगला क्वेश्चन है तुहाडी स्क्रीन ते आ रहा, कहिंदा एक बंदा केड़ा वा, ये बंदे दा नाम है कहिंदा ड्रिंक वेंडर है, शराबी, शराबी बंदा आ, कहिंदा 80 लीटर हैगा उहदे कोले माजा है, 144 लीटर पैप्सी है, 368 लीटर ओहदे कोले स्प्रिट आ। ठीक है, इहने कहिंदा कि तिन्नां नू एक कैन विच पा पाउणा चाहुंदा आ, ते कहिंदा बराबर बराबर मात्रा रखना चाहुंदा सारयां दी,
ठीक है, डज नॉट मिक्स एनी ऑफ टू ड्रिंक इट इन ए कैन, व्हाट द लीस्ट नंबर ऑफ कैन रिक्वायर्ड, किन्ने नंबर दे कैन दी जरूरत है ताकि बराबर बराबर मात्रा दा इहदे विच चुक लवे। दसो बे की आंसर दे सकदे जे। हाँ जी सर, 38, 37, 266 वो जो, वेरी गुड। ठीक है, पिछले वाले क्वेश्चन दे विच एक वैल्यू ठीक नहीं। अच्छा, केड़े वाले वैल्यू ठीक नहीं जनाब, दसो जरा। साढ़े को दिता वा यह 80 है, 144 है, एंड किन्ना है 368 है। कोई भी दो छोटिया नंबर 44 दे विच 20 जोड़ांगे किन्ना हो गया 64 है। ठीक है, हाँ जी, 37 लीटर कोई दस रहा है, कोई किन्ना दस रहा है। ओके, फटाफट मेनू सारे बच्चे आंसर दो कि जिदा जिदा आंसर बिल्कुल ठीक है, किसी का आंसर गलत है। सो लेट मी डू दिस वन। ठीक है, जल्दी जल्दी, शाबाश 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 शाबाश, वेरी गुड वेरी गुड। ए ड्रिंक वेंडर हैज 80 लीटर ऑफ माजा, 144 लीटर ऑफ पेप्सी, 368 लीटर ऑफ स्प्रिट, ही वॉन्ट्स टू पैक them in a cans so that each can contain the same number of liter of drink। bhai gurpreet singh da answer aa gaya, shabash, very good very good। nahi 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 nahi, ye galat kar rahe ho, galat kar rahe ho, galat kar rahe ho, galat kar rahe ho, nahi nahi nahi, theek nahi hai madam, inko mana kar do, ek bar call na kare jab tak ki mere live session pure nahi hote। theek hai, ye karte rahenge, hatenge nahi ye। haan ji, लाइव क्लास चल रही है, प्लीज आप अटेंड करो जाके मैम। हाँ जी, हुण पता की हुंदा बई, जे तां कॉल चक लिया तां गलत है, जे ना चकिया फिर आए हुंदा लो गील्च वाले तो चुकदे नहीं फोन। पुछना की है, मेरे 84 बन दे कट कटा के, नंबर आ जूगा। सिर्फ आही कल दा सिर्फ यही सिलसिला लग्या है। चलो बई आंसर करते हैं। सब तो पहला सानू इन्हां दा कढ़ना पैणा है एलसीएम, मिनिमम किन्ने लीटर दा केन होना चाहिए, या तो 64 या फिर इहदा फैक्टर 8x8 है, 16x4 है, तो 16 एक वड्डी वैल्यू है, तो 16 इन्हां दा एचसीएफ निकल जाएगा। इन्हां दा एचसीएफ किन्ने लीटर दा निकले, 16 निकलेगा सारे नंबर दा। इन्नी गल तां इह है, बिल्कुल स्क्रीन ते देखो बच्चे, साडे कोले 100 दा नंबर ऑफ लीटर, ईच कैन दे विच 16 लीटर चाहिए सानू। अगर आप ए तकरीबन जो माजा है वो किन्ने लीटर पुटअप करते हैं, तो अदर नंबर किन्ने पुटअप करते हैं। स्क्रीन पर देते हुए सवाल को देखो कि अगर मैं 80 मेरे को टोटल है, 16 चकागा तो मेरे को किन्ना आ जाएगा, 5 आ जाएगा। 144 के जे मैं 16 अगर चकागा तो मेरे को किन्ना आ जाना है, 9 आ जाना है। तो जे मैं 368 के 16 अगर चकागा तो मेरे को किन्ना आ जाना, 16 दुना 32 तो किन्ने बच गए, 4 16 38 किन्ना हो गया 33 32 5 37 37 ऑप्शन आ जाना वा। ठीक है जी, किदा किदा आंसर ठीक है जी। टोटल नंबर किन्ने केना दी जरूरत है, किन्ने केन चाहिए ने, तो आप टोटल सीधे चाहिए है। ठीक है, नहीं आता जी नाम, ठीक है 16 आ जाएगा जी आंसर, ए सॉरी 16 एचसीएफ आएगा। अगर 80 लीटर पूरा मेरे को है माजा है, 144 लीटर वो है, 368 लीटर मेरे को स्प्रिट है। अगर मैं ए दे चों बराबर 16-16 बार मात्रा लेना है, तो मैनू ए 80 लीटर के लिए टोटल 5 केन की जरूरत है, ये मैनू टोटल 9 केन चाहिए है, ये टोटल 23 केन चाहिए। टोटल नंबर ऑफ केन किन्ने हो गए, 37। अगला क्वेश्चन दो सर स्क्रीन पर। नैक्सट क्वेश्चन है भाई नीटर का, अगला क्वेश्चन थोड़ी स्क्रीन पर यह आएगा। ठीक है, अगला क्वेश्चन ये आएगा, इन्हें चो तुसी दसना है कि भी ओड केड़ा है। जे तो भुखे हो ना, जे तो थोड़े दिल दिमाग दे विच हैगा कि सर मैं एक्सरसाइज कढ़ना है, तो वह बंदा आंसर कढ़ेगा। जिन्हें नहीं करना, जिन्हों अज ही लगता है छोड़ो। मैंने बहुत सारे स्टूडेंट मिलते कहते सर इन्ना इन्ना करंट पढ़ना, मैं पढ़ना पड़ेगा, पहली पौड़ी बंदा हार जाता है।
ਕਹਿੰਦਾ ਫਾਈਂਡ ਦਾ ਓਡ ਵਨ 2 5 10 17 26 37 50 64 ਦੇ ਵਿੱਚੋਂ ਗਲਤ ਕੀ ਚੀਜ਼ ਹੈ ਲੈਟ ਮੀ ਡੂ ਦਿਸ ਵਨ ਇਹ ਪੇਪਰ 'ਚ ਕੁਐਸਚਨ ਆਇਆ ਸੀ ਤੁਸੀਂ ਇਹ ਦੇਖੋਗੇ ਦੋਨਾਂ ਵਿੱਚ 3 ਵਧੇ ਆ ਇੱਥੇ ਸਾਡੇ ਕੋਲੇ 5 ਵਧੇ ਆ ਇੱਥੇ ਤੁਹਾਡੇ ਕੋਲੇ 7 ਵਧੇ ਆ ਇੱਥੇ ਤੁਹਾਡੇ ਕੋਲੇ 9 ਵਧ ਗਏ ਇੱਥੇ ਤੁਹਾਡੇ ਕੋਲੇ 11 ਵਧ ਗਏ ਇੱਥੇ ਤੁਹਾਡੇ ਕੋਲੇ 13 ਵਧ ਗਏ ਇੱਥੇ ਕਾਇਦੇ ਨਾਲ 15 ਵਧਣੇ ਚਾਹੀਦੇ ਆ ਲੇਕਿਨ 64 ਗਲਤ ਹੈ ਇਸ ਕਰਕੇ ਤੁਸੀਂ ਇਹਦਾ ਆਨਸਰ ਕੀ ਲਾ ਦੇਣਾ ਸੀ 64 ਚੁੱਕ ਕੇ ਬਾਹਰ ਲੈ ਆਉਣਾ ਸੀਗਾ ਇਸੇ ਕਰਕੇ ਤੁਹਾਡੇ ਆਨਸਰ ਨੂੰ ਸਹੀ ਕਰਨ ਦੀ ਬਹੁਤ ਜ਼ਰੂਰਤ ਪੈਣੀ ਹੈ ਠੀਕ ਹੈ ਜੀ ਰਾਈਟ ਹੈ ਜੀ ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਇਹ ਹੈ ਸਕਰੀਨ ਤੇ ਕਹਿੰਦਾ ਵੀ ਤੁਹਾਡੇ ਕੋਲੇ 7 26 63 124 215 342 ਹੈ ਤਾਂ ਬੱਚੇ ਤੁਸੀਂ ਇਹ ਦੱਸੋ ਵੀ ਇਹਦੇ ਚੋਂ ਅਗਲਾ ਟਰਮ ਕੀ ਆਉਣਾ ਚਾਹੀਦਾ ਹੈ ਤਜਿੰਦਰ ਸਿੰਘ ਕਲੀਅਰ ਲਾਸਟ ਕਿਹੜੇ ਵਾਲਾ ਕੁਐਸਚਨ ਬੋਲੋ ਬਈ ਪ੍ਰੋਪਰ ਕਿਹੜੇ ਵਾਲਾ ਸਮਝ ਨਹੀਂ ਆਇਆ ਹੁਣ ਇਹ ਅਗਰ ਆਪਾਂ ਕੁਐਸਚਨ ਹੱਲ ਕਰਾਂਗੇ ਤਾਂ ਸਾਨੂੰ ਕੁਐਸਚਨ ਦੇਖਦੇ ਸਾਰ ਇੱਕ ਸੀਰੀਜ਼ ਆ ਰਹੀ ਹੈ ਜਿਵੇਂ ਨੀਟਰ ਦੇ ਵਿੱਚ ਕੁਐਸਚਨ ਪੁੱਛਿਆ ਸੀ ਇੱਕ ਸੀਰੀਜ਼ ਬਣ ਗਈ ਇਹਦੀ ਦੇਖੋ ਸੀਰੀਜ਼ ਕਿੱਦਾਂ ਬਣ ਗਈ ਹੈ ਅਸੀਂ 7 ਤੋਂ 21 ਦੇਖਾਂਗੇ ਤਾਂ ਸਾਡੇ ਕੋਲੇ 19 ਦਾ ਗੈਪ ਹੈ 26 ਦੇ ਵਿੱਚ ਤੇ 63 ਦੇ ਵਿੱਚ ਗੈਪ ਦੇਖਾਂਗੇ ਤਾਂ ਲਗਭਗ ਜਾ ਕੇ 47 ਦਾ ਗੈਪ 37 ਦਾ ਗੈਪ ਹੈ ਤਾਂ ਇਟ ਮੀਨਸ ਹੈ ਗੈਪ ਬਹੁਤ ਜ਼ਿਆਦਾ ਕਨਸਟੈਂਟਲੀ ਇਨਕਰੀਜ਼ ਹੋ ਰਿਹਾ ਹੈ ਤਾਂ ਇਸ ਤਰੀਕੇ ਦੇ ਸਵਾਲ ਦੇ ਵਿੱਚ ਆਪਾਂ ਹਮੇਸ਼ਾ ਕਿਊਬ ਤੇ ਉਹਦੀ ਟਰਮ ਦੇਖੋ ਅਗਰ ਇਹ 26 ਹੈ ਤਾਂ ਇੱਥੇ ਦੇਖੋ ਤੁਸੀਂ ਕਿਤੇ ਨਾ ਕਿਤੇ ਇੱਕ ਰਿਲੇਸ਼ਨ ਬਣ ਰਿਹਾ ਹੈ 26 ਦਾ ਮਤਲਬ ਕੀ ਹੈ ਕਿ ਮੇਰੇ ਕੋਲੇ ਅਗਰ 3 ਦੀ ਕਿਊਬ ਹੁੰਦੀ ਉਹਦੇ ਚੋਂ 1 ਘਟਾ ਦਿੰਨੇ ਤਾਂ ਆਪਣੇ ਕੋਲੇ 26 ਆ ਗਿਆ 124 ਬਣਿਆ ਕਿ ਅਗਰ 5 ਦੀ ਕਿਊਬ ਦੇ ਵਿੱਚੋਂ 1 ਕੱਢ ਦਈਏ ਸਾਡੇ ਕੋਲੇ 124 ਬਣ ਜਾਏਗਾ ਸਿਮਿਲਰਲੀ ਅਗਰ ਜੇ 7 ਦੀ ਕਿਊਬ ਹੁੰਦੀ ਤਾਂ ਇਹਦੇ ਚੋਂ 1 ਕੱਢ ਦਈਏ ਸਾਡੇ ਕੋਲੇ ਕਿੰਨਾ ਬਣ ਗਿਆ 342 ਬਣ ਗਿਆ ਸਿਮਿਲਰਲੀ ਮੇਰੇ ਕੋਲੇ 7 ਹੈ ਇਹ 2 ਦੀ ਕਿਊਬ ਦੇ ਵਿੱਚੋਂ ਅਗਰ ਆਪਾਂ 1 ਕੱਢ ਦਾਂਗੇ ਇਹ ਸਾਡੇ ਕੋਲੇ ਕਿੰਨਾ ਬਚ ਗਿਆ ਵਾ 4 ਦੀ ਕਿਊਬ ਦੇ ਵਿੱਚੋਂ 1 ਨਿਕਲ ਗਿਆ ਇਹਦਾ ਮਤਲਬ ਕਿੰਨਾ ਆ ਗਿਆ 6 ਦੀ ਕਿਊਬ ਦੇ ਵਿੱਚੋਂ 1 ਨਿਕਲ ਗਿਆ ਤਾਂ ਇਹ ਵਾਲੀ ਸੀਰੀਜ਼ ਆ 8 ਦੀ ਕਿਊਬ ਦੇ ਵਿੱਚੋਂ 1 ਨਿਕਲ ਜਾਏਗਾ ਠੀਕ ਹੈ ਜੀ ਤਾਂ ਇਟ ਵੁੱਡ ਬੀ 8 ਦੀ ਕਿਊਬ ਹੁੰਦੀ ਹੈ 512 1 ਕੱਢ ਦਾਂਗੇ ਤਾਂ ਸਾਡੇ ਕੋਲੇ ਹੋ ਗਿਆ 511 ਤਾਂ ਵੀਰੋ ਪੈਣਾ ਇਹਦਾ ਆਨਸਰ ਤੁਹਾਡਾ ਡੀ ਵਾਲਾ ਬਿਲਕੁਲ ਠੀਕ ਹੋਣਾ ਚਾਹੀਦਾ ਸੀਗਾ ਠੀਕ ਹੈ ਜੀ ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ ਆਇਆ ਕਿ 41 43 ਠੀਕ ਹੈ 57 47 57 ਨਾਓ ਦਾ 71 73 81 ਚ ਤੁਸੀਂ ਦੱਸਣਾ ਕਿਹੜੇ ਵਾਲਾ ਤੁਹਾਡਾ ਗਲਤ ਸੀਗਾ ਰੋਂਗ ਇਨ ਸੀਰੀਜ਼ ਇਹਦੇ ਚੋਂ 99% ਸਟੂਡੈਂਟ ਇਹਨੂੰ ਅਟੈਂਪਟ ਕਰਨ ਵਿੱਚ ਫੇਲ ਹੁੰਦੇ ਆ ਬਹੁਤ ਸੌਖਾ ਇਹ ਲੱਗਦਾ ਹੈ ਤੁਸੀਂ ਆਪਣੇ ਆਪ ਨੂੰ ਜਮਾਈਜ਼ ਕਰ ਲਓ ਤੁਹਾਡੇ 99% ਬੱਚਿਆਂ ਦੇ ਅਲੱਗ ਅਲੱਗ ਆਨਸਰ ਆਉਣਗੇ ਕਿਉਂਕਿ ਮੈਂ ਬਤੌਰ ਖੁਦ ਵੀ ਜਦੋਂ ਇਹ ਪੇਪਰ ਨੂੰ ਸੋਲਵ ਕਰ ਰਿਹਾ ਸੀ ਨਾ ਜਦੋਂ ਪੇਪਰ ਨੂੰ ਸੋਲਵ ਕਰ ਰਿਹਾ ਸੀ ਫੂਡ ਸਪਲਾਈ ਇੰਸਪੈਕਟਰ ਦਾ ਪੇਪਰ ਹੋਇਆ ਸੀ 2015 'ਚ ਕੁਐਸਚਨ ਪਾਇਆ ਸੀ ਨੀਟਰ ਨੇ ਤਾਂ ਉਦੋਂ ਮੈਂ ਵੀ ਇਹਨੂੰ ਪ੍ਰੋਬਲਮ 'ਚ ਆ ਗਿਆ ਮੈਂ ਕਿਹਾ ਯਾਰ ਵੀ ਬੜਾ ਅਜੀਬ ਜਿਹਾ ਕੁਐਸਚਨ ਪਾਇਆ ਹੋਇਆ ਠੀਕ ਹੈ ਦੇਖੋ ਬੱਚੇ ਗਲਤ ਗਲਤ ਆਨਸਰ ਦੇਣੇ ਸ਼ੁਰੂ ਕਰ ਚੁੱਕੇ ਨੇ ਲੇਕਿਨ ਕੁਝ ਤੁਹਾਡੇ ਚੋਂ ਸਹੀ ਆਨਸਰ ਵੀ ਦੇ ਰਹੇ ਆ ਜਿਹਦੇ ਚੋਂ ਕਿ ਪੀਬੀ ਸੰਗਰੂਰ ਵਾਲੇ ਤਾਂ ਬਾਲੇ ਸ਼ਹਿਰ ਨੇ ਹਨਾ ਆਹੋ ਸੰਗਰੂਰ ਵਾਲਿਆਂ ਦਾ ਬਾਲਾ ਆਨਸਰ ਗੁਰਪ੍ਰੀਤ ਦਾ ਵੀ ਆਨਸਰ ਹੈ ਪ੍ਰਿਆ ਮਿੱਤਲ ਦਾ ਵੀ ਆਨਸਰ ਠੀਕ ਹੈ ਓਕੇ ਹੈ ਵੈਰੀ ਗੁੱਡ ਦੇਖੋ ਵੀ ਲੌਜੀਕ ਕੀ ਹੈ ਲੌਜੀਕ ਇਹਦੇ 'ਚ ਇਹ ਸੀਗਾ ਕਿ ਜਿੰਨੇ ਵੀ ਆਪਣੇ ਕੋਲੇ ਓਵਰਆਲ ਇਹ ਨੰਬਰ ਦਿੱਤੇ ਹੋਏ ਹੈ ਇਹਨਾਂ ਦੇ ਵਿੱਚੋਂ ਇੱਕ ਚੀਜ਼ ਤਾਂ ਸਾਨੂੰ ਸਪਸ਼ਟ ਮਿਲ ਗਈ ਪਿਛਲੇ ਸਵਾਲਾਂ ਦੇ ਵਿੱਚ ਆਪਾਂ ਦੇਖੋ ਸੀਰੀਜ਼ ਆਉਂਦੀ ਹੈ ਨਾ ਸਾਡਾ ਮਾਈਂਡ ਅਕਸਰ ਬਾਹਰ ਜਾਂਦਾ ਉਹਦੇ ਗੈਪ ਨੂੰ ਦੇਖਣ ਹਨਾ ਗੈਪ ਨੂੰ ਆਪਾਂ ਨੋਟੀਫਾਈ ਕਰਦੇ ਆ ਕਿ 41 ਤੋਂ 43 ਦੇ ਵਿੱਚ 2 ਵੱਧ ਗਏ ਆ ਤੇ 43 ਤੋਂ 47 ਦੇ ਵਿੱਚ 5 ਵੱਧ ਗਏ ਆ
फिर आप देखा साढ़े को छे बद गए, फिर ते को अठ बद गए, फिर दस बद गए, फिर इदा करके सानू लॉजिक नहीं लग रहा। लॉजिक नहीं है तो सीरीज नू गौर नाल देखण ते जापदा है कि आह नंबर सारे के सारे प्राइम नंबर है, लेकिन 81 साढ़े कोई भी प्राइम नंबर नहीं है, इनू आप बोलांगे नॉन प्राइम नंबर है। ठीक है, प्राइम नंबर किनू कहिंदे वीरो? प्राइम नंबर हुंदा है कि जिहदा ओनली एंड ओनली, ਇਹ ਇੰਨਾ ਸ਼ਬਦ ਹੁੰਦਾ ਹੈ, ਓਨਲੀ ਐਂਡ ਓਨਲੀ ਕੀ ਹੈ, ਇੱਕ ਹੀ ਫੈਕਟਰ ਹੋਵੇ ਜਿਹਦੇ ਇੱਕ ਤੋਂ ਜ਼ਿਆਦਾ ਫੈਕਟਰ ਨਾ ਹੋਣ, ਉਹਨਾਂ ਨੂੰ ਕਹਿੰਦੇ ਆ ਪ੍ਰਾਈਮ ਨੰਬਰ। ਸੋ ਦੈਟ ਇੱਥੇ ਕਨਕਲੂਜਨ ਇਸ ਦਾ ਇਹ ਸੀਗਾ ਕਿ 81 ਸਾਡਾ ਬਾਹਰ ਆਏਗਾ ਕਿਉਂਕਿ 81 ਸਾਡੇ ਕੋਲ ਨੋਨ ਪ੍ਰਾਈਮ ਨੰਬਰ ਹੈ। ਯਾਦ ਰਹਿ ਜਾਏਗਾ, ਕੋਈ ਦਿੱਕਤ? ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ ਆ ਦੇਖੋ, ਠੀਕ ਹੈ। ਔਰ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਹਾਂਜੀ 81 ਹੈ ਸਰ ਜੀ, ਬਿਕੋਜ਼ ਇਟ ਇਜ਼ ਏ square of 9, square of 9 या otherwise you can identify the other way also, 6, 9, 15, 21, 24, 28, 30 चों गलत केड़ा होना चाहिए है। अजीब आदमी लपो, भाई इसमें से गलत क्या है? बिल्कुल ठीक है, 28, वेरी गुड भाई। जिन्हों का आंसर 28 आ रहा ना, तुसी तो दिल ही जित लिया जमा। क्यों पता क्यों? तो क्योंकि बाकी सारे ना तीन दे मल्टीपल ने, जिद च तीन दा पहाड़ आया, एदे च भी है, एदे च भी है, ते सिर्फ 28 है जिद च कि 7 ते 4 हुंदे है। इस करके तुहाडा प्रश्न इदां करके गलत है, इहनूं सही करना चाहीदा सी आपां नूं। अगे आ जाओ क्वेश्चन दे विच, ओ भाई चल जा पासे, आ जाओ अगला क्वेश्चन है आ वाला। कहिंदा टाइप चेंज हो गया भी तुहाडा शब्द, ध्यान दिओ माड़ा जिहा। कहिंदा ए ते बी ने इनवेस्ट कीता इक बिजनेस दे विच 3 ते 2 दे विच पैसा, 5% कहना टोटल का प्रॉफिट मिल जाता है चैरिटी विच, ते ए ने शेयर किए हैं जी 855 रुपये, तो टोटल प्रॉफिट दसो जी कितना होएगा? दो जी आंसर, कितने जने दे सकते हैं? गलत इन्हों की कुट पैनी चाहिए है ना। अच्छा भाई ओके, पहली गल है कि ए आहा ए है ते आहा बी है, यह तीन तो यह दो पैसा ला रहे, यदा मतलब दोनों ने पैसा किन्ने रुपए लाता? 5 रुपए लाता, परफेक्ट है। मान लो कि अगर इन्हों बंद ने किन्ने पैसे लाए होंगे, इतने 100 रुपया लाया हों, कि रुपए लाए होंगे? अगर मैं कह दिना कि भाई इन्होंने टोटल किन्ने प्रॉफिट, इन्होंने 100 रुपया प्रॉफिट होंगे, कहना 5% ऑफ द टोटल प्रॉफिट गोज टू चैरिटी, 5% का किनू चलिया गया? चैरिटी को, 5% चलिया गया चैरिटी, अगर 5% चैरिटी चलिया जाता पिछले कितना बच गया? 95, कितना बच गया वीरो? 95। हुण 95 दे विचों ओ कहना भी ए नूं तकरीबन लगभग आप कह सकते हैं 5 है, यह कि चलिया गया ए दा, ए कोले किन्ने है? धन दौलत 3 है, किन्नां चों है? 5 चों, ठीक है जी। पिछले कितना बच गया हिसाब किताब जा? 95 बच गया ना, 95, तो आप इतने की लिखा गया 19, 5, 95, यदा मतलब आ गया 19 यूनिट, सॉरी 57 यूनिट है ना,
ਉਹ A ਦੀ ਧਨ ਰਾਸ਼ੀ ਬਚਦੀ ਹੈ ਕਿੰਨੇ ਯੂਨਿਟ ਬਚਦੀ ਹੈ 57 ਇਹਦਾ ਮਤਲਬ ਹੋ ਗਿਆ ਕਿ ਅਗਰ A ਨੇ 57 ਰੁਪਏ ਲਾਏ ਹੁੰਦੇ ਮੈਂ ਵਾਪਸ ਤੋਂ ਸਮਝਾ ਰਿਹਾ ਅਗਰ A ਨੇ 57 ਰੁਪਏ ਲਾਏ ਹੁੰਦੇ ਤਾਂ ਟੋਟਲ 95 ਬਣਦੇ ਇਹਦੇ ਕਿੰਨੇ ਬਣਦੇ ਇਹਦੇ ਬਣ ਜਾਂਦੇ 19 ਤੀਆ 57 ਹੋ ਗਿਆ ਇਹ ਹੋ ਗਿਆ 38 ਯਾਨੀ ਅਗਰ A ਨੇ 57 ਰੁਪਏ ਲਾਏ ਹੈ B ਨੇ 38 ਰੁਪਏ ਲਾਏ ਹੈ ਤਾਂ ਇਹਨਾਂ ਨੂੰ ਆਲਮੋਸਟ ਆਪਾਂ ਕਹਿ ਸਕਦੇ ਹਾਂ ਕਿ 95 ਰੁਪਏ ਦੀ ਸ਼ੇਅਰਿੰਗ ਸੀਗੀ ਪੰਜ ਤਾਂ ਡਾਤੇ ਸੀ ਇਹਨਾਂ ਨੇ ਤਾਂ ਮੈਂ ਇਹ ਸਮਝਾਉਣਾ ਚਾਹੁੰਦਾ ਕਿ A ਨੇ ਸ਼ੇਅਰ ਕਿੰਨੇ ਕੀਤੇ 855 ਰੁਪਏ ਠੀਕ ਹੈ ਤਾਂ ਆਪਾਂ ਇਹ ਦੱਸਣਾ ਕਿ A ਦੀ ਧਨ ਰਾਸ਼ੀ ਤੇ 100 ਬਟੇ ਕਿੰਨਾ ਆ ਜਾਣਾ 57 ਇੰਟੂ ਆ ਜਾਣਾ 855 ਬਈ ਹਾਲੇ ਨੂੰ ਕਰ ਲਓ ਤੁਸੀਂ 19 ਦੇ ਪਹਾੜੇ ਤੇ ਕਰ ਲਈਏ 19 ਤੀਆ 57 ਤਿੰਨ ਕੱਟ ਦਈਏ ਤੇ ਮੇਰੇ ਕੋਲੇ ਕਿੰਨਾ ਆ ਜਾਏਗਾ 19 ਤੀਆ 57 19 ਚੌਕਾ ਠੀਕ ਹੈ 4 ਤੇ ਕੈਨਸਲ ਹੋ ਜਾਏਗਾ ਲਗਭਗ ਜਾ ਕੇ ਇਹ ਬਈ ਚੈੱਕ ਕਰੋ ਜਰਾ ਕਿੰਨੇ ਬੱਚੇ ਕੈਨਸਲ ਕਰ ਸਕਦੇ ਆ ਤਾਂ ਮੈਂ ਜੇ ਇਹਨੂੰ ਐਂ ਦੇਖਾਂ ਤਾਂ ਇੱਕ 57 ਇੱਕਮ 57 ਤੇ 5 ਨਾਲ ਕੱਟਦੇ ਆ ਤਾਂ 7 5 35 5 ਨਾਲ ਕੱਟਿਆ ਜਾਏਗਾ 15 ਇੰਟੂ 100 ਬਰਾਬਰ 1500 ਰੁਪਏ ਆਨਸਰ ਆ ਜਾਏਗਾ ਆਪਸ਼ਨ ਨੰਬਰ ਸੀ ਆ ਜਾਣਾ ਬਈ ਬਈ ਜਿਹੜੇ ਬੰਦੇ ਸੀ ਨਾਲ ਆਨਸਰ ਕਰੀ ਜਾਂਦੇ ਆ ਨਾ ਉਹ ਬਿਲਕੁਲ ਠੀਕ ਹੈ ਜਿਹੜੇ ਬੰਦੇ ਸੀ ਨਾਲ ਆਨਸਰ ਕਰੀ ਜਾਂਦੇ ਨੂੰ ਬਿਲਕੁਲ ਠੀਕ ਹੈ ਤਾਂ ਮੈਂ ਇਸੇ ਤਰੀਕੇ ਨਾਲ ਸਮਝਾਉਂਗਾ ਚੈਤਨ ਨੂੰ ਆਪਾਂ 300 ਤੇ 200 ਮੰਨ ਲਓ ਤਦ ਵੀ ਆ ਜਾਏਗਾ ਹੁਣ ਇਹ ਕਹਿੰਦਾ ਕਿ 5% ਇਹਨੇ ਚੱਲਿਆ ਗਿਆ ਵੀ ਮੰਨ ਲਓ 100 ਦੀ ਸੀ 5 ਚੱਲਿਆ ਗਿਆ 95 ਬਚ ਗਿਆ 95 ਦੀ ਵੈਲਿਊ ਕਿਹਦੇ ਬਰਾਬਰ ਹੈ ਇਹ 3 ਤੇ 2 ਯੂਨਿਟ ਦੇ ਬਰਾਬਰ ਹੈ 5 ਯੂਨਿਟ ਹੈ ਤਾਂ 19% ਯੂਨਿਟ ਵੈਲਿਊ ਨਿਕਲ ਗਿਆ 19 ਦਾ 57 19 ਦਾ 58 ਤੇ ਆਪਾਂ ਕਹਿ ਸਕਦੇ ਹਾਂ ਵੀ A ਦੇ 19 ਯੂਨਿਟ ਹੈ ਨਾ ਉਹਦੀ ਵੈਲਿਊ 857 ਦੇ ਬਰਾਬਰ ਹੈ 855 ਦੇ ਬਰਾਬਰ ਹੈ ਤਾਂ 1 ਯੂਨਿਟ ਦੀ ਵੈਲਿਊ 15 ਹੈ ਹਰ ਨੰਬਰ ਆਪਣੇ ਆਪ ਦੇ ਵਿੱਚ 100 ਹੈ ਤਾਂ ਮੈਂ ਇਸੇ ਕਰਕੇ 100 ਵਾਲੇ ਨੂੰ ਗੁਣਾ ਕਰਤਾ ਤੁਹਾਡਾ ਆਨਸਰ ਆ ਜਾਣਾ ਚਾਹੀਦਾ ਸੀ 1500 ਅਗਲਾ ਸਵਾਲ ਤੁਹਾਡੀ ਸਕਰੀਨ ਤੇ ਆ ਰਿਹਾ ਦੇਖੋ ਪੜੋ ਤੇ ਆਪਣਾ ਆਨਸਰ ਕਰੋ ਬਈ ਪੜੋ ਪੰਜਾਬ ਤੇ ਪੜਾਓ ਪੰਜਾਬ ABC ਇੰਟਰ ਕਰਦੇ ਇੱਕ ਪਾਰਟਨਰਸ਼ਿਪ ਦੇ ਵਿੱਚ ਟੋਟਲ ਕੈਪੀਟਲ A ਕਰਦਾ ਆਪਣੀ 10000 ਰੁਪਇਆ ਕਹਿੰਦਾ ਟੋਟਲ ਪ੍ਰੋਫਿਟ ਇਹਨਾਂ ਨੂੰ 1000 ਮਿਲਦਾ ਹੈ ਤੇ A ਨੂੰ 500 ਓਕੇ A ਗੈਟਸ B 500 ਤੇ C ਦਾ 300 ਰੁਪਇਆ ਮਿਲਦਾ ਤੇ ਤੁਸੀਂ ਦੱਸੋ ਕਿ ਭਾਈ ਕੈਪੀਟਲ ਕਿੰਨੀ ਸੀ ਕੈਪੀਟਲ ਦਾ ਮਤਲਬ ਸਟਾਰਟਿੰਗ ਚ ਪੂੰਜੀ ਕਿੰਨੀ ਲੱਗੀ ਸੀਗੀ ਦਿਓ ਵੀ ਆਨਸਰ ਦਿਓ ਸ਼ਾਬਾਸ਼ ਆਰੇ ਦੇ ਸਾਰੇ ਜਣੇ ਆਨਸਰ ਦੇ ਦਿਓ ਜੀ ਸਾਰੇ ਜਣੇ ਸ਼ਿਲਪਾ ਏ ਓਕੇ ਤਰਨਜੋਤ ਸਿੰਘ 511 ਵਾਲਾ ਆਨਸਰ ਤਾਂ ਬਹੁਤ ਪਿੱਛੇ ਰਹਿ ਗਿਆ ਲਾਈਵ ਤੇ ਕਲਿੱਕ ਕਰਕੇ ਅਲੱਗੇ ਆਓ ਠੀਕ ਹੈ ਓਕੇ ਜੀ 4000 ਆਨਸਰ ਬਿਲਕੁਲ ਠੀਕ ਹੈ ਜੀ ਬਈ ਜਿਹਦਾ 4000 ਆਨਸਰ ਹੈ ਨਾ ਉਹ ਬਿਲਕੁਲ ਠੀਕ ਹੈ ਦੇਖੋ ਕਿਵੇਂ ਕਰਨਾ ਹੈ ਪੇਪਰ 'ਚ ਇਹ ਕੁਐਸਚਨ ਪਾਇਆ ਸੀਗਾ ਤੁਸੀਂ ਵੀ ਇੰਜ ਕਰ ਸਕਦੇ ਸੀਗੇ ਕਿ ਏ ਬੀ ਸੀ ਆਹ ਹੈ ਏ ਠੀਕ ਹੈ ਆਹ ਬੀ ਤੇ ਆਹ ਹੈ ਸੀ ਇਹਨਾਂ ਕੋਲੇ ਕਿੰਨੇ ਕਿੰਨੇ ਪੈਸੇ ਲੱਗ ਗਏ ਸਪਸ਼ਟ ਸ਼ਬਦਾਂ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ ਤਾਂ ਸਾਨੂੰ ਕਿੰਨਾ ਦਿੱਤਾ ਵਾ ਇਹ ਤਾਂ ਹੋ ਗਿਆ ਪ੍ਰੋਫਿਟ ਏ ਦੇ ਕਿੰਨੇ ਆ ਗਏ 500 ਹੈ ਇਹਦੇ ਕਿੰਨੇ ਆ ਗਏ 300 ਹੈ ਔਰ ਇਹਦੇ ਕਿੰਨੇ ਆ ਗਏ 200 ਹੈ ਹਾਂ ਇਹ ਟੋਟਲ ਪ੍ਰੋਫਿਟ ਹੈ ਨਾ ਇਹਨਾਂ ਨੂੰ 1000 ਰੁਪਿਆ ਅਗਰ ਇਹਦੇ 500 ਹੈ ਤੇ B ਦੇ ਕਿੰਨੇ 300 ਪਿੱਛੇ 200 ਬਚ ਗਿਆ ਕੱਟ ਲੈਨੇ ਆਪਾਂ ਕਿੰਨਾ ਬਚ ਗਿਆ 5 ਤੇ 3 ਤੇ ਕਿੰਨਾ ਹੈ 2 ਹੈ ਇੱਥੋਂ ਤੱਕ ਸਾਰਿਆਂ ਨੇ ਕਰ ਲਿਆ ਕੋਈ ਦਿੱਕਤ ਨਹੀਂ ਹੈ ਹੁਣ ਸਾਡੇ ਕੋਲੇ ਮੰਨ ਲਓ ਟੋਟਲ ਕਹਿੰਦਾ ਵੀ A ਨੇ ਪੈਸੇ ਲਾਏ 1000 ਰੁਪਿਆ ਇਹਦੇ ਕਿੰਨੇ 5 ਯੂਨਿਟ 5 ਯੂਨਿਟ ਦੀ ਵੈਲਿਊ ਕਿੰਨੀ 1000 ਹੈ ਕਿ 10000 10000 ਇਹਦਾ ਮਤਲਬ ਹੈ 1 ਯੂਨਿਟ ਦੀ ਵੈਲਿਊ ਕਿੰਨੀ ਰਹੀ ਹੈ 2000 ਆਪਾਂ ਇਹਨੂੰ ਵੀ ਕਹਿ ਸਕਦੇ ਹਾਂ ਵੀ 2000 ਰੁਪਏ ਅਗਰ ਹੁੰਦੇ ਇਹਦੇ ਵੀ 2000 ਰੁਪਏ ਪਰ ਯੂਨਿਟ ਦੇ ਹਿਸਾਬ ਨਾਲ ਹੁੰਦੇ ਤਾਂ ਇਹਦੇ ਲੱਗ ਜਾਣੇ ਸੀ 6000 ਇੱਥੇ ਆ ਜਾਣੇ ਸੀ ਸਾਡੇ ਕੋਲੇ 4000 ਹੁਣ ਸਾਨੂੰ ਸਵਾਲ ਦੇ ਵਿੱਚ ਕੀ ਦਿੱਤਾ ਗਿਆ ਉਹਨੇ C ਬਾਰੇ ਪੁੱਛਿਆ ਤਾਂ C ਬਾਰੇ ਆ ਲਓ ਜੀ C ਦੀ ਵੈਲਿਊ ਕਿੰਨੀ 4000 ਆ ਗਈ ਤੁਹਾਡਾ ਆਨਸਰ 4000 ਆ ਜਾਣਾ ਸੀਗਾ ਯਾਦ ਰਹਿ ਜਾਏਗਾ
ਸਰ ਜੀ ਪੇਪਰ ਦਾ ਕੋਈ ਪ੍ਰਾਈਵੇਸੀ ਨਹੀਂ ਹੈ, ਕਾਈਂਡਲੀ ਰਿਕੁਐਸਟ ਹੈ ਪੇਪਰ ਇੱਥੇ ਸਵਾਲ ਤੇ ਧਿਆਨ ਦਿਓ, ਬਾਕੀ ਚੀਜ਼ਾਂ ਬਾਅਦ ਚ ਕਰਾਂਗੇ। ਇਹ ਤੇ ਵੀ ਬਿਜ਼ਨਸ ਸਟਾਰਟ ਕਰਦੇ ਆ, ਏ ਨੇ ਇਨਵੈਸਟਮੈਂਟ ਕੀਤੀ ਕਿ 3 ਆਫ ਦਾ ਇਨਵੈਸਟਮੈਂਟ ਆਫ ਦਾ ਬੀ, ਠੀਕ ਹੈ। ਏ ਦੇ ਏ ਦੇ 3 ਟਾਈਮ ਪੈਸੇ ਲੱਗਦੇ ਜਿੰਨਾ ਕਿ ਬੀ ਲਾਉਂਦਾ ਵਾ। ਪੀਰੀਅਡ ਆਫ ਦਿਸ ਇਨਵੈਸਟਮੈਂਟ ਵਾਜ਼ 2 ਟਾਈਮਸ ਦਾ ਪੀਰੀਅਡ ਆਫ ਇਨਵੈਸਟਮੈਂਟ ਆਫ 3 ਬੀ, ਮਤਲਬ ਬੀ ਦੇ ਪੀਰੀਅਡ ਦੇ ਨਾਲੋਂ ਲਗਭਗ 2 ਟਾਈਮ ਜ਼ਿਆਦਾ ਏ ਦੀ ਇਨਵੈਸਟਮੈਂਟ ਰਹਿੰਦੀ ਹੈ। ਬੀ 4000 ਰੁਪਏ ਪ੍ਰੋਫਿਟ ਦੇ ਹਾਸਿਲ ਕਰਦਾ ਹੈ, ਤਾਂ ਤੁਸੀਂ ਦੱਸੋ ਟੋਟਲ ਪ੍ਰੋਫਿਟ ਕਿੰਨਾ ਰਿਹਾ ਹੋਏਗਾ, ਠੀਕ ਹੈ ਬਈ। ਇਹ ਪੇਪਰ ਹੋਇਆ ਸੀਗਾ ਦਾ ਇੰਸਪੈਕਟਰ ਗ੍ਰੇਡ 2nd 2016 ਨੀਟਰ ਦੁਆਰਾ। ਦਿਓ ਬਈ ਆਨਸਰ ਕੀ ਆਏਗਾ। वेरी गुड वेरी गुड, बिल्कुल ठीक है जी आंसर, वेरी गुड, बहुत बढ़िया बहुत बढ़िया। 28000 आंसर जिदा जिदा आ रहे हैं ना, बिल्कुल सही है। 28000 जिन्हां दे आंसर आ रहे हैं वो बिल्कुल सही जा रहे हैं, कोई डाउट नहीं होना चाहिए इस क्वेश्चन दे विच। देखो सिंपल जी गल सी कि ए ते बी दो बंदे है, ए अपने इन्वेस्टमेंट करता है 3 थ्राइज का मतलब है कि अगर बी 100 रुपया लाउंदा है तो ए ने 300 रुपया लाया होएगा, डन है। ਪ੍ਰੋਬਲਮ ਇੱਥੇ ਆਉਂਦੀ ਸਟੂਡੈਂਟ ਨੂੰ ਕਿ ਪੀਰੀਅਡ ਹੈ ਜਿਹੜਾ ਇਹਨਾਂ ਦਾ ਇਨਵੈਸਟਮੈਂਟ ਦਾ 2 ਟਾਈਮ ਦਾ ਪੀਰੀਅਡ ਆਫ ਇਨਵੈਸਟਮੈਂਟ ਆਫ ਬੀ। ਅਗਰ ਬੀ ਨੇ 2 ਦੀ ਯੂਨਿਟ 'ਚ 2 ਮੰਥ ਦੇ ਲਈ ਲਾਇਆ ਹੈ, ਤਾਂ ਦੂਸਰੇ ਬੰਦੇ ਦਾ 2 ਟਾਈਮ ਜ਼ਿਆਦਾ 4 ਮੰਥ ਦੇ ਲਈ ਹੋ ਗਿਆ, ਠੀਕ ਹੈ ਜੀ। ਅਗਰ ਕਿਸੇ ਇਸ ਕੁਐਸਚਨ ਦੇ ਵਿੱਚ ਅਗਰ ਬੀ ਨੇ 1 ਮੰਥ ਲਈ ਲਾਇਆ ਹੈ ਤਾਂ ਏ ਦੇ ਕਿੰਨੇ ਬਣ ਗਏ, 2 ਮੰਥ ਬਣ ਗਏ ਹੈ। ਤਾਂ ਰੇਸ਼ੋ ਤੁਸੀਂ ਦੋਨਾਂ ਦਾ ਬਣਾ ਲਓ, ਟੋਟਲ ਪ੍ਰੋਫਿਟ ਸਾਡੇ ਕੋਲੇ ਕਿੰਨਾ ਵਾ, ਬੀ ਦਾ 4000 ਰੁਪਏ ਹੈ, ਤਾਂ 4000 ਦੀ ਵੈਲਿਊ ਤੇ ਆਪਣਾ ਆਨਸਰ ਦੇ ਦਿਓ। ਜਿਹੜੇ ਬੱਚੇ ਨੇ 28 ਆਨਸਰ ਕੱਢਿਆ ਬਿਲਕੁਲ ਠੀਕ ਹੈ, ਜੇਕਰ ਕਿਸੇ ਨੂੰ ਸਮਝਣ ਦੀ ਜ਼ਰੂਰਤ ਹੈ ਤਾਂ ਮੈਨੂੰ ਕਮੈਂਟ ਕਰ ਦਿਓ ਕਿ ਏ ਐਂਡ ਬੀ ਸਟਾਰਟਡ ਏ ਬਿਜ਼ਨਸ ਐਂਡ ਜੁਆਇੰਟਲੀ ਏ ਇਨਵੈਸਟਮੈਂਟ ਵਾਜ ਥ੍ਰਾਈਸ ਦਾ ਇਨਵੈਸਟਮੈਂਟ ਆਫ ਬੀ ਐਂਡ ਪੀਰੀਅਡ ਆਫ ਹਿਜ ਇਨਵੈਸਟਮੈਂਟ ਵਾਜ 2 ਟਾਈਮਸ ਦਾ ਪੀਰੀਅਡ ਆਫ ਇਨਵੈਸਟਮੈਂਟ ਆਫ ਬੀ। ਇਫ ਦਾ ਬੀ ਰਿਸੀਵਡ 4000 ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਆਨਸਰ ਕਰ ਦਿਓ ਜੀ। ਕਿਸੇ ਨੂੰ ਅਗਰ ਸਮਝਣ ਦੀ ਜ਼ਰੂਰਤ ਹੈ ਤਾਂ ਲੈਟ ਮੈਂ ਇਹਨੂੰ ਕਰਵਾ ਸਕਦਾ, ਅਦਰਵਾਈਜ਼ ਇਟਸ ਓਕੇ ਹੈ। ਓਕੇ ਹੈ ਜੀ, ਬਿਲਕੁਲ ਠੀਕ ਹੈ। 1/7 ਯੂਨਿਟ, ਹਾਂ 1/7 ਯੂਨਿਟ ਹੈ, ਠੀਕ ਹੈ ਜੀ, ਨੋ ਇਸ਼ੂ ਹੈ 1/7 ਯੂਨਿਟ, ਕਿਉਂਕਿ 1 ਯੂਨਿਟ ਦੀ ਵੈਲਿਊ 4000 ਗਿਵਨ ਹੈ, ਤਾਂ ਤੁਸੀਂ ਕੀ ਕਰ ਲਓਗੇ ਕਿ ਇਸ ਦੀ 1 ਟਾਈਮ ਦੀ 4000 ਨਾਲ ਮਲਟੀਪਲਾਈ ਕਰਕੇ 28000 ਰੁਪਏ ਆਨਸਰ ਆ ਜਾਣਾ। ਵੈਰੀ ਗੁੱਡ ਗੁਰਜੀਤ ਸਿੰਘ, ਵੈਰੀ ਗੁੱਡ, ਬਹੁਤ ਬੜੀਆ। ਨikhil, ਵੈਰੀ ਗੁੱਡ, ਬਹੁਤ ਬੜੀਆ, ਠੀਕ ਹੈ, ਸਮਝ ਆ ਜਾਏਗਾ, ਕੋਈ ਦਿੱਕਤ ਨਹੀਂ ਹੈ। ਰਾਈਟ, ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ ਹੈ, ਆ ਰਿਹਾ, ਧਿਆਨਪੂਰਕ ਨਾਲ ਕਰੋ ਇਸ ਕੁਐਸਚਨ ਨੂੰ। ਕਹਿੰਦਾ ਏ ਤੇ ਬੀ ਨੇ ਇੱਕ ਬਿਜ਼ਨਸ ਸ਼ੁਰੂ ਕੀਤਾ ਹੈ ਜੁਆਇੰਟਲੀ, ਏ ਨੇ 16000 ਰੁਪਏ ਲਾਏ ਆ 8 ਮਹੀਨੇ ਦੇ ਲਈ, ਬੀ ਨੇ ਰਿਮੇਨਿੰਗ ਜਿਹੜਾ ਕਿ ਬਚੇ ਹੋਏ ਟਾਈਮ ਦੇ ਲਈ 4 ਮਹੀਨੇ ਲਾਏ ਆ, ਰਿਮੇਨਸ ਬਚਾ ਜਿਹੜਾ ਟਾਈਮ ਹੈ 4 ਮਹੀਨੇ ਦੇ ਲਈ ਇਨਵੈਸਟਮੈਂਟ ਕੀਤੀ ਹੈ, ਟੋਟਲ ਪ੍ਰੋਫਿਟ ਹੈਗਾ ਵਾ ਬੀ ਕਲੇਮ ਆਫ ਹਿਸ ਪ੍ਰੋਫਿਟ, ਹਾਊ ਮੱਚ ਮਨੀ ਵਾਜ ਕੰਟਰੀਬਿਊਟਡ ਬਾਈ ਬੀ। ਤਾਂ ਇਸ ਕੁਐਸਚਨ 'ਚ ਥੋੜ੍ਹਾ ਜਿਹਾ ਡਾਊਟ ਹੈ ਮੈਨੂੰ, ਬਟ ਆਈ ਥਿੰਕ ਐਂਡ ਆਫ ਦਾ ਕੁਐਸਚਨ ਇਟ ਵੁੱਡ ਬੀ ਗੁੱਡ। ਸੋ ਇਹ ਕੁਐਸਚਨ ਤੁਹਾਡੇ ਕੋਲੇ ਜਨਰਲੀ ਕੁਐਸਚਨ ਹੈ, ਸੋ ਇਹ ਸਾਰੇ ਬੱਚਿਆਂ ਨੂੰ ਆਉਣਾ ਚਾਹੀਦਾ ਵਾ ਇਹ ਕੁਐਸਚਨ। ਜਿਹੜੇ ਜਿਹੜੇ ਦਾ ਨਹੀਂ ਆਏਗਾ ਤਾਂ ਫਿਰ ਆਪਾਂ ਨੂੰ ਚੈੱਕ ਆਊਟ ਕਰ ਲਾਂਗੇ ਵੀ ਕਿਹਦਾ ਕਿਹਦਾ ਗਲਤੀਆਂ ਹੋ ਰਹੀਆਂ। ਅੱਛਾ, ਪਿਛਲਾ ਸਵਾਲ ਹੋਇਆ ਨਹੀਂ, ਪਿਛਲਾ ਸਵਾਲ ਕਹਿੰਦੇ ਜੀ ਹੋਇਆ ਨਹੀਂ,
ਆ ਤੁਹਾਡੇ ਕੋਲੇ A ਹੈ ਤੇ ਆ ਤੁਹਾਡੇ ਕੋਲੇ B ਹੈ। B ਦਾ ਅਗਰ x ਰੁਪਏ ਹੈਗੇ ਆ, ਸਕਰੀਨ ਤੇ ਧਿਆਨ ਦੇ ਲਿਓ, ਕਿਸੇ ਨੂੰ ਨਹੀਂ ਸਮਝ ਆਇਆ ਜਿਹੜੇ ਬੱਚੇ ਨੂੰ, B ਦੇ ਅਗਰ x ਰੁਪਏ ਸਾਡੇ ਕੋਲੇ, ਸੌਰੀ ਇੱਥੇ B ਦੇ ਅਗਰ ਆਪਾਂ x ਰੁਪਏ ਕੰਸੀਡਰ ਕਰ ਲੈਨੇ ਆ, ਠੀਕ ਹੈ, ਤਾਂ ਟਾਈਮ ਪੀਰੀਅਡ ਦਾ ਕਿੰਨਾ ਦਿੱਤਾ? ਟਾਈਮ ਪੀਰੀਅਡ ਤਾਂ ਹੈ ਹੀ ਨਹੀਂ, ਟਾਈਮ ਪੀਰੀਅਡ ਆਪਾਂ y ਲਾ ਲਈਏ ਬਾਈ, ਕੋਈ ਵੀ ਮੈਂ ਵੈਲਿਊ ਰੱਖ ਲੈਣਾ ਹੈ, ਕੋਈ ਦਿੱਕਤ ਨਹੀਂ ਹੈ। ਹੁਣ ਇੱਥੇ ਕਹਿੰਦਾ ਕਹਿੰਦਾ ਕਿ ਲਗਭਗ A ਕਹਿੰਦਾ 3 ਰੁਪਏ ਲਾਉਂਦਾ ਹੈ, ਅਗਰ ਇਹਨੇ x ਆ ਤੇ A ਨੇ ਕਿੰਨੇ ਰੁਪਏ ਲਾਏ ਹੋਣਗੇ? 3x ਲਾਏ ਹੋਣਗੇ। ਜੇ ਮੈਂ B ਦੇ 100 ਰੁਪਏ ਰੱਖ ਲੈਣਾ ਹੈ ਤਾਂ A ਨੇ 300 ਰੁਪਏ ਲਾਇਆ ਹੋਏਗਾ। ਇਥੋਂ ਤਾਂ ਗੱਲ ਸਮਝ ਆ ਗਈ ਹੈ। B ਨੇ ਅਗਰ 1 ਮਹੀਨੇ ਲਈ ਲਾਏ ਆ ਤਾਂ ਓਬਵੀਅਸਲੀ ਗੱਲ ਹੈ ਕਹਿੰਦਾ A ਦੇ 2 ਟਾਈਮ ਜ਼ਿਆਦਾ ਰਹੇ ਹੋਣਗੇ, ਤਾਂ y ਦਾ 2 ਟਾਈਮ ਕਿੰਨਾ ਕਰਦੀ ਹੈ ਆਪਾਂ? 2y ਕਰਦੀ ਹੈ, ਤਾਂ ਇਹ ਕਿੰਨਾ ਹੋ ਗਿਆ? 6xy। ਇਹ ਕਿੰਨਾ ਹੋ ਗਿਆ? xy, ਠੀਕ ਹੈ। ਹੁਣ ਦੋਨਾਂ ਦੀ ਟੋਟਲ ਕਿੰਨੀ ਹੋ ਗਈ ਤੁਹਾਡੇ ਕੋਲੇ? 7xy ਹੋ ਗਿਆ। ਜਾਂ ਤੁਸੀਂ ਇਹਨੂੰ ਕੱਟ ਦਿਓ, ਇਹਨੂੰ ਕੱਟ ਦਿਓ, 1 ਲੈ ਲਓ, ਇਹ 6 ਯੂਨਿਟ ਤੇ 1 ਯੂਨਿਟ ਹੋ ਗਿਆ, ਟੋਟਲ ਕਿੰਨਾ ਹੋ ਗਿਆ? 7 ਯੂਨਿਟ ਹੋ ਗਿਆ। ਬਟ ਇਨਵੈਸਟਮੈਂਟ ਦਾ ਟੋਟਲ ਮੰਨਾਂਗੇ ਨਾ ਆਪਾਂ ਬੱਚੇ, ਠੀਕ ਹੈ ਜੀ। ਤਾਂ ਇੰਨੀ ਕਿ ਸਾਨੂੰ ਜਾਣਕਾਰੀ ਸੀਗੀ। ਕਹਿੰਦਾ ਕਿ B ਨੇ ਯੂਨਿਟ ਦੀ ਕਹਿੰਦਾ ਇੱਥੇ B ਰਿਸੀਵਡ ਕਹਿੰਦਾ 4000 ਰੁਪਏ ਕੱਟਦਾ, ਠੀਕ ਹੈ। ਤਾਂ ਆਪਾਂ ਟੋਟਲ ਦੱਸਣਾ ਸੀਗਾ। ਜਾਂ ਤੁਸੀਂ ਇਹ ਕਰ ਲਓ ਕਿ ਇਹਦੀ ਤੁਹਾਡੇ ਕੋਲੇ ਵੈਲਿਊ ਕਿੰਨੀ ਹੈ? 4000 ਹੈ। ਤਾਂ ਮੇਰੇ ਵੀਰੋ ਇਹ ਕਿੰਨਾ ਆ ਜਾਣਾ ਤੁਹਾਡੇ ਕੋਲੇ? 6 ਚੋਕਾ 24000 ਆ ਜਾਣਾ, ਤੇ 24 + 4 28000 ਰੁਪਏ ਆਨਸਰ ਹੋ ਜਾਣਾ। ਬੋਲੋ, ਦੋਨੋਂ ਤਰੀਕੇ ਹੈ। ਇਹਦੇ ਨਾਲ ਵੀ ਮੈਂ ਤੁਹਾਨੂੰ ਸ਼ਾਰਟ ਮੈਂ ਸਮਝਾ ਰਿਹਾ ਸੀ, ਮੈਂ ਇਦਾਂ ਵੀ ਸਮਝਾਤਾ। ਅਗਲਾ ਕੁਐਸਚਨ ਸੀਗਾ ਤੁਹਾਡੀ ਸਕਰੀਨ ਤੇ, ਜਿਹਨੂੰ ਜਿਹਨੂੰ ਨਹੀਂ ਆਇਆ ਸਮਝ ਲਿਓ ਪਲੀਜ਼ ਵਾਪਸ ਤੋਂ, ਹੈ ਨਾ। ਚਲੋ, ਟਾਈਮ ਆਪਾਂ ਵੇਸਟ ਨਹੀਂ ਕਰਦੇ। ਹੁਣ ਸਾਡੇ ਕੋਲੇ ਇਹ ਸਵਾਲ ਕੀ ਸੀਗਾ ਕਿ A ਤੇ B ਨੇ, A ਨੇ 16000 ਰੁਪਏ ਲਾਏ 8 ਮਹੀਨਿਆਂ ਦੇ ਲਈ। ਧਿਆਨਪੂਰਕ ਨਾਲ ਸਮਝਣੇ ਆ ਸਰ। ਦੇਖੋ ਜੀ ਆਨਸਰ ਕਿੰਨਾ ਕਿੰਨਾ ਆ ਰਿਹਾ, 12800 ਆਨਸਰ ਦੇ ਰਿਹਾ। ਕੀ ਬਾਤ ਹੈ ਜੀ, ਬਹੁਤ ਬੜੀਆ, ਵੈਰੀ ਗੁੱਡ, ਬਹੁਤ ਬੜੀਆ, ਸੁਪਰ ਆਨਸਰ ਹੈ, ਸ਼ਾਬਾਸ਼ ਸ਼ਾਬਾਸ਼। ਇਹ ਸਾਡੇ ਕੋਲੇ A ਹੈ ਤੇ ਇਹ ਸਾਡੇ ਕੋਲੇ B ਹੈ। A ਨੇ ਕਿੰਨੇ ਪੈਸੇ ਲਾਏ ਆ? ਤੁਹਾਨੂੰ ਪਤਾ ਹੈ ਵੀ 16000 ਰੁਪਏ ਲਾਏ ਆ। ਕਿੰਨੇ ਮਹੀਨਿਆਂ ਦੇ ਲਈ? 8 ਮਹੀਨਿਆਂ ਦੇ ਲਈ। ਤੇ B ਨੇ ਰਿਮੇਨਸ ਇਨ ਦਾ ਬਿਜ਼ਨਸ ਆਫ 4 ਮਹੀਨੇ। ਅੱਛਾ, ਇਹਨੂੰ ਸੌਖਾ ਕਰਨ ਦਾ ਤਰੀਕਾ ਹੈ ਕਿ ਅਗਰ ਆਪਾਂ ਰੇਸ਼ੀਓ ਬਣਾ ਲਈਏ। ਫਰਜ਼ ਕਰ ਲਓ ਕਿ ਇੱਥੇ ਟੋਟਲ ਪ੍ਰੋਫਿਟ ਤਾਂ ਦਿੱਤਾ ਹੀ ਨਹੀਂ ਹੈ, ਵੀ ਟੋਟਲ ਪ੍ਰੋਫਿਟ ਆਪਾਂ ਕੋਈ ਵੈਲਿਊ ਮੰਨ ਲਓ, x ਮੰਨ ਲਓ, 1 ਮੰਨ ਲਓ, 2 ਮੰਨ ਲਓ, 3 ਮੰਨ ਲਓ, 4 ਮੰਨ ਲਓ, ਜੋ ਮਰਜ਼ੀ ਮੰਨ ਲਓ। ਕਿਆ ਕਿਆ ਆਨਸਰ ਆ ਰਿਹਾ ਤੁਹਾਡਾ ਸਭ ਦਾ? ਉਹ ਕਿਆ ਕਿਆ ਆਨਸਰ ਆ ਰਿਹਾ? 12000 ਸਮਝਾ ਦਿਓ ਦੀਪਕ ਜੀ, ਸਮਝਾਤਾ ਹੈ ਮਨਿੰਦਰ ਕੁਮਾਰ, ਮੈਨੇ ਸਮਝਾਤਾ ਹੈ। 12800 ਰੁਪਿਆ। ਸੈਸ਼ਨ ਨੂੰ ਲਾਈਕ ਔਰ ਸ਼ੇਅਰ ਕਰਦੇ ਰਹਿਣਾ ਹੈ। 12800 ਰੁਪਿਆ ਪੇਪਰ 'ਚ ਕੁਐਸਚਨ ਆਇਆ ਸੀ, ਬਿਲਕੁਲ ਠੀਕ ਹੈ ਜੀ ਕੁਐਸਚਨ ਇਹ, ਠੀਕ ਹੈ। 12800 ਬਿਲਕੁਲ ਠੀਕ ਹੈ ਜੀ। ਜਿਸ ਬੱਚੇ ਦਾ ਆਨਸਰ ਆ ਰਿਹਾ ਵੈਰੀ ਗੁੱਡ ਹੈ, ਉਹ ਜਿਹਦਾ ਨਹੀਂ ਆ ਰਿਹਾ ਸਮਝੋ, ਸਾਧੂ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ, ਹੋਰ ਤਾਂ ਹੀ ਹੋ ਸਕਦਾ ਹੈ। ਹੁਣ ਇਹਦਾ ਪਤਾ ਹੀ ਨਹੀਂਗਾ ਇਹਨੇ ਕਿੰਨੇ ਟਾਈਮ ਦੀ ਲਾਈ, ਕੋਈ ਪੈਸਾ ਹੋਏਗਾ ਵਾਈ ਦੀ ਫਾਰਮ 'ਚ ਹੋਏਗਾ 4 ਮਹੀਨਿਆਂ ਦੇ ਲਈ। ਆਲੋ, ਦੋਨਾਂ ਦਾ ਰੇਸ਼ੋ ਬਣਾ ਲਓ ਆਪਣੇ, ਹੈ ਕਿ ਰੇਸ਼ੋ ਬਣਾਉਣਾ ਨਹੀਂ ਆਉਂਦਾ? ਕਰੋ ਜਰਾ, ਜਿਹਦਾ ਨਹੀਂ ਆਇਆ ਸਹੀ ਕਰੋ ਇਹਨੂੰ, ਸ਼ਾਬਾਸ਼ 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 ਸ਼ਾਬਾਸ਼, ਠੀਕ ਕਰੋ, ਕੋਸ਼ਿਸ਼ ਕਰੋ ਸਵਾਲ ਨੂੰ ਠੀਕ ਕਰਨ ਦਾ। ਗਲਤੀਆਂ ਦੇਖੋ, ਜਵਾਬ ਤਾਂ ਹਰ ਚੀਜ਼ ਦਾ ਅੰਤ ਹੈ ਨਾ। 12800 ਆਉਂਦਾ ਕਿ ਨਹੀਂ ਆਉਂਦਾ ਤੁਹਾਡਾ ਆਨਸਰ? ਪਿਛਲੇ ਸਵਾਲ ਵਾਂਗੂ ਇਹਦਾ ਆਨਸਰ ਬਣਾਓ, ਇਹਦਾ ਆਨਸਰ ਬਣਾਓ, ਵਾਈ ਦੀ ਫਾਰਮ ਕੱਢ ਲਓ, ਹੈ ਵਾਈ ਦੀ ਫਾਰਮ ਕੱਢ ਸਕਦੇ ਨਾ ਆਪਾਂ। ਗੁਰਜਸਵੀਰ, ਹਾਂਜੀ, ਵੈਰੀ ਗੁੱਡ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ ਆ ਰਿਹਾ, ਕਹਿੰਦਾ ਕਿ ਆਹ ਕੁਐਸਚਨ ਇੱਕ ਗੋਦੀ ਲਿਆ ਹੋਇਆ ਕੁਐਸਚਨ ਹੈ ਬਈ, ਇਹ ਕੁਐਸਚਨ ਮੈਂ ਇੱਥੇ ਲਿਖਤਾ, ਗੋਦੀ ਮੀਡੀਆ ਨਹੀਂ ਕਿਹੜਾ, ਗੋਦ ਲਿਆ ਹੋਇਆ ਕੁਐਸਚਨ ਕਹਿਣਾ ਮੈਂ ਇਹਨੂੰ। ਬਹੁਤ ਸਿੰਪਲ ਜਿਹਾ ਸਵਾਲ ਹੈ, ਬਟ ਫਟੇ ਚੱਕ ਦੋ, ਮੈਂ ਚਿਰ ਪੂੰਡੀਆਂ ਕੱਢ ਦੋਣੀਆਂ। ਇੱਕ ਇਲੈਕਸ਼ਨਾਂ ਦੇ ਵਿੱਚ 55% ਲੋਕਾਂ ਨੇ, ਅੱਛਾ, 1 ਵੋਟ 55% ਵੈਲਿਡ ਵੋਟ। ਮੰਨ ਲਓ ਇੱਕ ਇਲੈਕਸ਼ਨ ਦੇ ਵਿੱਚ 55% ਮਿਲਦੀਆਂ ਵੈਲਿਡ ਵੋਟਾਂ ਦਾ, 20% ਵੋਟਾਂ ਇੱਥੇ ਕੀ ਹੋ ਜਾਂਦੀਆਂ? ਵੈਲਿਡ, ਇਨਵੈਲਿਡ ਹੋ ਜਾਂਦੀਆਂ। ਕਹਿੰਦੇ ਵੀ ਪਰਚੀਆਂ ਚਿਪੀਆਂ ਹੋਈਆਂ, ਇਸ ਕਰਕੇ ਇਹਨਾਂ ਨੂੰ ਜਾਲੀ ਡਿਕਲੇਅਰ ਕਰ ਦਿਓ, ਠੀਕ ਹੈ ਜੀ। ਹੁਣ ਕੰਡੀਸ਼ਨ ਇੱਥੇ ਕੀ ਬਣ ਗਈ? ਕੰਡੀਸ਼ਨ ਇਹ ਬਣ ਗਈ ਕਿ ਵੀ ਟੋਟਲ ਜਿੱਤਣ ਵਾਲਾ ਬੰਦਾ 7500 ਵੋਟਾਂ ਲੈ ਜਾਂਦਾ ਹੈ। ਕਿੰਨੀਆਂ ਵੋਟਾਂ ਲੈ ਜਾਂਦਾ? 7500 ਲੈ ਜਾਂਦਾ। ਤਾਂ ਵੀਰੋ ਤੇ ਭੈਣੋ, ਤੁਸੀਂ ਧਿਆਨਪੂਰਕ ਅੱਖਾਂ ਖੋਲ ਕੇ ਸਵਾਲ ਦਾ ਆਨਸਰ ਦੇਣ ਦਾ ਕਿਰਪਾਲਤਾ ਕਰੋ ਕਿ ਟੋਟਲ ਇੱਥੇ ਅਦਰ ਕੈਂਡੀਡੇਟ ਨੂੰ ਕਿੰਨੀਆਂ ਵੋਟਾਂ ਆਈਆਂ ਹੋਣਗੀਆਂ। ਇੰਨਾ ਸੌਖਾ ਕੁਐਸਚਨ ਹੈ ਨਾ, ਇੰਨਾ ਸੌਖਾ ਕੁਐਸਚਨ ਹੈ, ਤੁਸੀਂ ਕਹਿਣਾ ਧੰਨ ਹੋ ਗਏ ਅਸੀਂ ਸਵਾਲ ਕਰਨ ਲੱਗੇ, ਤੇ ਤੁਹਾਡੀ ਵੀ ਧੰਨ ਧੰਨ ਹੋ ਜਾਣੀ ਹੈ, ਹੋਰ ਕੁਛ ਨਹੀਂ ਹੈ। ਮੰਨ ਲਓ ਕਿ ਇੱਥੇ ਆਪਣੇ ਕੋਲੇ 100% ਵੋਟਿੰਗ ਹੋ ਰਹੀ ਸੀ, ਇੱਕ ਬੰਦਾ 55% ਲੈ ਜਾਂਦਾ ਹੈ, ਓਕੇ ਹੈ ਜੀ, ਤੇ ਇਹਦਾ ਮਤਲਬ ਇਹ ਪੱਕੀ ਗੱਲ ਹੈ ਦੂਜੇ ਨੂੰ ਕਿੰਨੀਆਂ ਮਿਲੀਆਂ? 45% ਮਿਲੀਆਂ। ਇਹ ਤਾਂ ਗੱਲ ਪੱਕੀ ਹੈ, ਸਾਰੇ ਬੱਚੇ ਸਮਝ ਰਹੇ ਹੋ ਨਾ ਮੇਰੀ ਗੱਲ। ਹੁਣ ਕਹਿੰਦਾ ਭਾਈ ਇਹਦੇ ਚੋਂ ਤਕਰੀਬਨ ਸਾਡੇ ਕੋਲੇ 20% ਵੋਟਾਂ ਜਾਲੀ ਬਣ ਜਾਂਦੀਆਂ, 80% ਓਰੀਜਨਲ ਹੀ ਬਣਦੀਆਂ।
ਤਾਂ ਇੱਥੇ ਬੰਦੇ ਨੂੰ ਤਕਰੀਬਨ 7500 ਵੋਟਾਂ ਮਿਲਦੀਆਂ ਪੂਰੀਆਂ। ਹੁਣ ਮੈਂ ਤਾਂ ਦੂਸਰੇ ਬੰਦੇ ਦੀਆਂ ਕੱਢਣੀਆਂ, ਮੈਂ ਲਿਖ ਲਈਆਂ 7500। ਹੁਣ 7500 ਦੇ ਵਿੱਚੋਂ ਜਿਹੜਾ ਬੰਦਾ ਜਿੱਤਿਆ ਉਹ ਬੰਦੇ ਨੂੰ 55% ਆ ਗਈਆਂ, ਹੁਣ ਹਾਰੇ ਹੋਏ ਨੀ 45 ਗਈਆਂ। ਤਾਂ ਤੁਸੀਂ ਕਹਿਣਾ ਵੀ ਠੀਕ ਹੈ, ਹੁਣ ਜਿੱਤਣ ਵਾਲੇ ਬੰਦੇ ਨੂੰ ਤਾਂ ਓਰੀਜਨਲ 80 ਨਿਕਲ ਗਈਆਂ, ਤਾਂ ਆਪਾਂ 80 ਬਟੇ ਕਰ ਦਿੰਦੇ ਹਾਂ 100 ਹੈ। 80 ਬਟਾ ਕਿੰਨਾ ਕਰਤੀਆਂ ਜੇ? 100 ਕਰਤੀਆਂ। ਬੋਲੋ ਜੀ, ਕਮੈਂਟ ਕਰਕੇ ਆਨਸਰ ਦੇ ਦਿਓ ਮੈਨੂੰ ਸਾਰੇ ਜਣੇ। ਆਪਾਂ ਇਹ ਲਿਖ ਸਕਦੇ ਹਾਂ 20 ਚੌਕਾ 80 ਤੇ 20 5 100 ਹੈ। ਦੋ ਸਿਫਰ ਨਾਲ ਦੋ ਸਿਫਰ ਕੱਟ ਦਈਏ, ਇੱਕ ਇੱਥੇ ਕੱਟ ਦਈਏ, ਕਿੰਨਾ ਆ ਗਿਆ 15 5 75 ਹੈ। ਤਾਂ 15 ਚੌਕੀ 60 ਹੈ, ਤਾਂ 60 ਇੰਟੂ ਮੈਂ ਕਰ ਦਿੰਦਾ 4500। ਸਿਫਰ ਲਾ ਦਈਏ ਆਪਾਂ 5 6 30, ਕਿੰਨਾ ਬਚ ਗਿਆ 3 24 ਤੇ 3 ਕਿੰਨਾ ਆ ਗਿਆ 2700 ਆ ਜਾਣੀ ਆ। ਬੋਲੋ ਜੀ ਸਾਰੇ ਬੰਦੇ, ਰੱਬ ਦੇ ਸਾਰੇ ਬੰਦੇ ਕਿਹਦੇ ਆ? ਰੱਬ ਦੇ। ਆ ਗਿਆ ਸਮਝ ਕਿ ਨਹੀਂ ਆਇਆ? 2700 ਆਨਸਰ ਹੈ। ਇਹਨੂੰ ਨਾ ਹੈ ਅੱਖਾਂ ਥਾਣੀ ਸਕੈਨ ਕਰ ਲਓ, ਇਹਨੂੰ ਸਕੈਨ ਕਰ ਲਓ, ਇਹ ਪੇਪਰ 'ਚ ਕੁਸ਼ਚਨ ਐਸੇ ਆ ਸਕਦੇ ਆ, ਪਰ ਮੈਂ ਜਿਸ ਗੱਲ 'ਤੇ ਜ਼ਿਆਦਾ ਫੋਕਸ ਕਰਾਂ ਉਹ ਆਉਂਦਾ ਹੁੰਦਾ, ਪਤਾ ਨਹੀਂ ਕਿਉਂ ਰੱਬ ਮੇਰੀ ਬਾਹਲੀ ਨੇੜੇ ਸੁਣ ਲੈਂਦਾ। ਹੁਣ ਤੁਸੀਂ ਇਹਨੂੰ ਇਹ ਤਾਂ ਕਹਿਣਾ ਦਿਓ ਸਰ ਤੁਹਾਡੀ ਕਾਲੀ ਜੀਵ ਹੈ। ਹੈ ਬਈ, ਇੱਕ ਸਟੂਡੈਂਟ ਨੂੰ ਮੈਂ ਕਿਹਾ, ਤੁਹਾਡੇ 'ਚ ਮੈਂ ਸਟੂਡੈਂਟ ਚੁੱਕ ਲੈਂਦਾ ਇੱਕ, ਕਿਹੜਾ ਸਟੂਡੈਂਟ ਹੈ ਬਾਰ ਬਾਰ ਮੈਨੂੰ ਜਿਹੜਾ ਬਾਰ ਬਾਰ ਕਮੈਂਟ ਕਰਦਾ, ਮੈਨੂੰ ਪਤਾ ਲੱਗ ਜਾਂਦਾ ਉਹਦਾ। ਚਲੋ ਆਪਾਂ ਐਂ ਕਰਦੇ, ਆਪਾਂ ਨਾਮ ਚੁੱਕ ਲੈਂਦੇ ਹਾਂ ਮੰਨਤ ਦਾ। ਮੰਨਤ ਨੂੰ ਮੈਂ ਕਿਹਾ ਵੀ ਤੁਸੀਂ ਨਾ ਇੱਕ ਨੰਬਰ ਹੈ ਉਹਨੂੰ 3/5 ਨਾਲ ਗੁਣਾ ਕਰਨਾ ਹੈ। ਮੰਨਤ ਨੇ ਕੀ ਕੀਤਾ? ਇਹਨੂੰ 3/2 5/3 ਨਾਲ ਕਰਤਾ, ਠੀਕ ਹੈ। ਤਾਂ ਇਹਦਾ ਮਤਲਬ ਇਹ ਹੋ ਗਿਆ ਕਿ ਵੋਟ ਇਜ਼ ਦਾ ਪਰਸੈਂਟੇਜ ਫੋਰ ਦਾ ਕੈਲਕੂਲੇਸ਼ਨ, ਕੈਲਕੂਲੇਸ਼ਨ ਦਾ ਕਿੰਨਾ ਹੋਏਗਾ, ਠੀਕ ਹੈ ਜੀ। ਵੈਰੀ ਗੁੱਡ ਸਰ ਜੀ, ਮੈਨੂੰ ਤਾਂ ਕਿਆ ਬੋਲੇ, ਅੱਛਾ ਮਿਸ ਪਟਵਾਰਨ, ਹੁਣ ਨਾਮ ਲਿਖੋ ਮਿਸ ਐਕਸਾਈਜ਼ਨ, ਹੈ ਪਟਵਾਰਨ ਨਹੀਂ ਲਿਖਣਾ। ਤਾਂ ਬੇਸਿਕਲੀ ਦੇਖੋ, ਸਪੀਡ ਥੋੜ੍ਹੀ ਜਿਹੀ ਵਧਾਉਣੀ ਪੈਣੀ ਹੈ, ਸਮਾਂ ਆਪਣੇ ਕੋਲ ਥੋੜ੍ਹਾ ਹੈ, ਕਿਉਂਕਿ ਆਪਾਂ ਬੇਸਿਕ ਬੇਸਿਕ ਨਾਲ ਪੇਪਰ ਨਹੀਂ ਕੱਢ ਸਕਦੇ। ਜੇ ਮੈਂ ਤੁਹਾਨੂੰ ਹੁਣ ਬਿਲਕੁਲ ਜਮਾ ਬੇਸਿਕ ਤੋਂ ਸਮਝਾਉਂਗਾ ਨਾ, ਤਾਂ ਫਿਰ ਮੈਂ ਤੁਹਾਡਾ ਸਮਾਂ ਬਰਬਾਦ ਕਰ ਰਿਹਾ। ਮੈਂ ਤੁਹਾਨੂੰ ਸਿਰਫ ਰਿਵਾਈਜ਼ ਕਰਾ ਰਿਹਾ, ਕਿਉਂਕਿ ਮੈਥ ਤਾਂ ਰਿਵਾਈਜ਼ ਨਹੀਂ ਹੁੰਦਾ, ਜੀਕੇ ਤਾਂ ਆਪਾਂ ਕਿਤਾਬਾਂ ਖੋਲ ਕੇ ਰਿਵਾਈਜ਼ ਕਰ ਲਾਂਗੇ, ਹੈ ਨਾ। ਇਸ ਕਰਕੇ ਮੈਂ ਇਸ ਵਕਤ ਤੁਹਾਨੂੰ ਪੜ੍ਹਾ ਨਹੀਂ ਰਿਹਾ, ਤੁਹਾਨੂੰ ਰਿਵਾਈਜ਼ ਕਰਾ ਰਿਹਾ ਚੀਜ਼ਾਂ, ਔਰ ਮੋਸਟ ਇੰਪੋਰਟੈਂਟ ਕੁਐਸਚਨ ਵੀ ਕਰਾ ਰਿਹਾ ਸੈਕਸ਼ਨ ਵਾਈਜ਼ ਬਣਾ ਬਣਾ ਕੇ, ਤਾਂ ਕਰਕੇ ਲੱਗਦਾ। ਚਲੋ ਬਈ, ਇਹਨੂੰ ਪਹਿਲਾ ਤਰੀਕਾ ਕੀ ਸਮਝ ਲਓ, ਸਾਡੇ ਕੋਲ 3/5 ਹੈ ਤੇ ਦੂਜਾ ਸਾਡੇ ਕੋਲ 5/3 ਹੈ। ਇਹ ਹੇਠਾਂ ਕੀ ਹੈ? 3 ਤੇ 5 ਹੈ, ਦੋਨਾਂ ਦਾ ਐਲਸੀਅਮ ਕੱਢ ਲਓ, ਹੋ ਗਿਆ 15। ਤੇ ਜੇ ਆਪਾਂ 15 ਨਾਲ ਇਹਨੂੰ ਗੁਣਾ ਕਰ ਦਈਏ, 15 ਨਾਲ ਇਹਨੂੰ ਗੁਣਾ ਕਰ ਦਈਏ, ਤੇ ਸਾਡੇ ਕੋਲ ਹੋ ਗਿਆ 3। ਬਈ ਮੰਨ ਲਓ ਮੈਂ ਕਿਸੇ ਨੰਬਰ ਨਾਲ 9 ਨੂੰ ਗੁਣਾ ਕਰਨਾ ਸੀਗਾ, ਤਾਂ ਇਹਨਾਂ ਨੇ ਗੁਣਾ ਕਿਹਦੇ ਨਾਲ ਕਰਤਾ? 25 ਨਾਲ। ਪਹਿਲਾਂ ਨਾਲੋਂ ਕਿੰਨੇ ਵੱਧ ਗਏ ਤੁਹਾਡੇ ਕੋਲ? ਗੁਰਜੀਤ ਸਿੰਘ, ਆਨਸਰ ਸਹੀ ਕਰਨੇ ਸਿੱਖ ਲਓ, ਫਿਰ ਮੈਂ ਹਿਸਾਬ ਲਾ ਲਓ ਗੱਲਬਾਤ ਬਣਨੀ ਨਹੀਂ ਹੈ। ਤਾਂ ਇਹਨੇ ਇੰਸਟੀਡ ਆਫ ਨੰਬਰ ਕਰਤਾ, ਇਹਦਾ ਮਤਲਬ ਹੈ ਕਿ ਮੈਂ ਕੋਈ ਨੰਬਰ ਸੀਗਾ ਮੇਰੇ ਕੋਲ ਇਹ ਐਕਸ, ਮੈਂ ਇਹਨੂੰ ਕਿਹਾ ਵੀ ਤੁਸੀਂ ਕੀ ਕਰ ਦਿਓ 25 ਨਾਲ ਗੁਣਾ ਕਰ ਦਿਓ, ਕਿਉਂਕਿ ਉਲਟਾ ਲਿਖਿਆ ਜਾਊਗਾ ਨਾ ਇੱਥੇ, ਇਹਨੂੰ ਆਏ ਰਿਵਰ ਵਾਇਸ ਵਰਸਾ ਹੋ ਜਾਣਾ 9 ਨਾਲ। ਤਾਂ ਬੇਸਿਕਲੀ ਗਲਤੀ ਕਿੰਨੀ ਹੋ ਗਈ? ਗਲਤੀ ਹੋ ਗਈ 16 ਦੀ। ਹੁਣ ਇਹ 16 ਦੀ ਗਲਤੀ ਕਿਹਦੇ ਤੇ ਹੋ ਗਈ? 25 ਤੇ, ਔਰ ਇੰਟੂ ਕੀ ਕਰ ਦਿਓ 100। 25 ਚੌਕਾ 100 ਹੈ ਤੇ 16 ਚੌਕੀ 64% ਦੀ ਤੇ ਤਕਨੀਕੀ ਗਲਤੀ ਮਾਰਤੀ ਹੈ, ਚੱਕੋ ਜੀ ਆਨਸਰ 64% ਹੋ ਗਿਆ ਵਾ, ਠੀਕ ਹੈ। 64% ਤੁਹਾਡਾ ਆਨਸਰ ਹੋ ਜਾਣਾ ਆ, ਬਸ ਇੰਨੀ ਜੀ ਗੱਲ ਹੈ, ਹੋਰ ਕੋਈ ਗੱਲਬਾਤ ਨਹੀਂ ਹੈ। ਅਗਲਾ ਸਵਾਲ ਤੁਹਾਡੀ ਸਕਰੀਨ ਤੇ ਹੈ ਨਹੀਂ? ਅੱਛਾ, ਕਹਿੰਦਾ ਇੱਕ ਨਿਆਣੇ ਨੂੰ ਕਿਹਾ ਵੀ 33% ਨੇ ਪਾਸ ਹੋਣ ਵਾਸਤੇ ਲੈਣੇ ਆ, ਪਰ 125 ਅੰਕ ਲੈ ਲੈਂਦਾ, 40 ਨਾਲ ਫੇਲ ਹੋ ਗਿਆ। ਦੱਸੋ ਜੀ ਜ਼ਿਆਦਾ ਤੋਂ ਜ਼ਿਆਦਾ ਪੇਪਰ ਕਿੰਨੇ ਨੰਬਰਾਂ ਦਾ ਸੀਗਾ? ਮਿਸ ਪੰਜਾਬਣ ਹੈ, ਬਾਈ ਦੇਖੋ ਇਹ 33% ਅੰਕ ਲੈਣੇ ਸੀਗੇ, ਹੁਣ 125 ਅੰਕ ਤਾਂ ਲੈ ਲਏ, ਜੇ 40 ਹੋਰ ਲੈ ਲੈਂਦੇ ਤਾਂ ਇਹਨੇ ਐਕਸਾਈਜ਼ ਦੇ ਟੌਪਰ ਜਾ ਜਾਣਾ ਸੀਗਾ। 33% ਦੀ ਵੈਲਿਊ ਕਿੰਨੀ ਬਣ ਗਈ? 165 ਬਣ ਗਈ। ਤਾਂ ਆਪਾਂ ਕਹਿ ਸਕਦੇ ਹਾਂ ਵੀ 1% ਦੀ ਵੈਲਿਊ ਕਿੰਨੀ ਬਣ ਗਈ? 5 ਬਣ ਗਈ। ਤਾਂ ਹਰ ਨੰਬਰ ਆਪਣੇ ਆਪ ਦੇ ਵਿੱਚ 100% ਹੁੰਦਾ, ਤੇ 5 ਦੇ ਨਾਲ ਵੀ ਦੋ ਬਿੰਦੀਆਂ ਲਾ ਕੇ 500 ਬਣਾ ਦਿਓ, ਆਨਸਰ ਹੋ ਗਿਆ ਏ, ਠੀਕ ਹੈ ਜੀ।
अगला क्वेश्चन तुहाडी स्क्रीन ते आ रहा, अगला क्वेश्चन तुहाडी स्क्रीन ते आ रहा, जरा दिओ मैनू आंसर किन्ना बनेगा। कहना इफ द प्राइस ऑफ द बुक डिक्रीज 25% है, बाद च 20% है, दसो किन्ना चेंज हो गया जी, जिदा 10% आंसर आ जाना है ना। फतेह सिंह जी है, थैंक यू मैम लवप्रीत जी, बिल्कुल ठीक है। अगला क्वेश्चन है जी, कहना 405 हैगे साडे कोल स्वीट्स डिस्ट्रीब्यूट करनी है सारे बच्चों के विच, ते कहना तकरीबन लगभग हर बच्चा 20% टोटल दा हासिल करता है, तो कितनी मिठाई हैगी जिहड़ी बच्चा हर बच्चा रिसीव करूगा। भाई जेकर किसी नूं कोई क्वेश्चन समझ ना आवे कमेंट करके पूछ लियो, ठीक है। हाँ बिल्कुल है जी, ए प्लस बी दे लॉजिक नाल ही हो जाएगा। आहो गल तां इह है ना कि गांह वाला दसो जरा पता लगेगा कि नहीं हुंदा, गल तां इह है जे ए दसोगे तां। जदों भी इस तरीके का सवाल आवे उदों मान लो कि साढ़े कोले सब तो पहला गल करदे मैं टोटल जिहड़े बच्चे हैगे बच्चों की कोई वैल्यू रही होएगी ना, बच्चों की कोई वैल्यू रही होएगी, मान लो साढ़े कोले बच्चे आ एक्स, ध्यान देने वाली गल है। हुण इन्हां नूं तकरीबन कहना भी हर न्याणा 20% टोटल का हासिल करता है, किन्ने का करता टोटल का। हुण मैं गल कह सकदा है कि भी मेरे को इस टोटल जो बच्चे ना टोटल का 20% मतलब कि मैं 20 बटे कि लिख सकता वा 100, तुम कह सकते हो कि साढ़े को एक्स स्केयर से कि हो गया 1/5 की वैल्यू कि है 405 है, तुम एक्स स्केयर की वैल्यू करोगे तो 405 गुणा 5 है, तो एक्स की वैल्यू थोड़े को इतने रूट में लिख दो 405 गुणा 5 है, एक्स की वैल्यू थोड़े को कि आ जानी है भी जे मैं इतने लिख ला 5 गुणा 5 ना टुकड़े करना हाँ, तो मेरे को यह गल पक्की है ना कि इतने 81 बचेगा। हम 81 का मतलब 9 है, 5 का मतलब 5 है, तो वीरो एक्स की वैल्यू 45 बजेगी, एक्स की वैल्यू कितनी बजेगी 45। मेरे को बेसिकली मैं कह सकता भी टोटल इतने न्याणे किन्ने सीगे 45 सीगे। हुण कहिंदा इन्हां 45 नूं 20% की फ्रैक्शन हुंदी है 1/5, यानी 5 ते साडे कोले फॉर्म होगी 1 दी, तां भाई तुसीं 45 का 1/5 कढ लो, 45 का 1/5 कढ़ा इहदा 9 आ जाणा है, इहदा मतलब 20% 9 बनता है, तो बिल्कुल शिवम का आंसर बिल्कुल ठीक है। मैं सारे बच्चों नूं फिर तो समझाउणा है बई मेरे को मान लो इतने ग्रुप सीगा, इस ग्रुप दे विच कोई बच्चे सीगे 10 20 25 30 50 60 70 80 90 100, मैं मान लिया एक्स है। हुण इह कहिंदा कहिंदा कि बई मैं मेरे को 405 मिठाइयां दे डब्बे है, हर बच्चे नूं किन्नी किन्नी कहना भी टोटल नंबर दीआं मिठाइयां हर बंदा 20% हासिल करता है, बई इह जिहड़ा टोटल न्याणे है ना इन्हां दा 20% 20/5 हो गया, तो एक्स नूं एक्स नाल गुणा कर दिंदे एक्स स्केयर हो गया, यानी 1/5 एक्स स्केयर बराबर 405 है, एक्स स्केयर का मतलब 405 गुणा 5 है, तो मैं 405 के दो टुकड़े कर लूँगा, तो 81 मल्टीप्लाई 5 ते मल्टीप्लाई 5 आ गया, रूट दे विच वैल्यू है तो 81 का बन गया 9 ते 5 का मतलब आ गया 5, टोटल नंबर ऑफ वैल्यू किन्ने आ गए बच्चे इतने 45 आ गए। हुण इह गल कहिंदा कि हाउ मनी स्वीट्स वर ईच बच्चे नूं किन्नियां गईआं, तां भई टोटल हर बच्चे नूं किन्नियां जाणगीआं 45 का 1/5 हिस्सा कढ लांगे
नौ आ गई। अगला सवाल तुहाडी स्क्रीन ते है, दिओ आंसर। भाई एक हिस्ट्री का एग्जामीनेशन है, एवरेज ऑफ एंट्री क्लास दे विच 80 नंबर लास्ट है, मजबूरी है। 10% स्टूडेंट्स ने 35 कर ले है, ते 20% न्याणे ने किन्ने कर ले है? भाई 90 कर ले है। तो तुसी ए दसो कि एवरेज मार्क्स ऑफ रिमेनिंग स्टूडेंट दे क्लास विच किन्ने रहे होंगे। शाबाश शाबाश भी, दो आंसर केड़े केड़े बच्चे कर सकते हैं। ओके भाई सिंपल जी गल बड़ी सौखी है, इन्हें बहुत घैंट क्वेश्चन है पूछे इन्होंने, बहुत साधारण जहा क्वेश्चन है, ऐसा कुछ भी है ही नहीं गा कि जड़ा सानू सवाल आवे ना। इस क्वेश्चन दे विच ऐसी कोई चीज नहीं है कि जड़ा सानू आवे ना। हुण 75 आंसर बेचारे नू कईआं नू नहीं पता भी 75 बनिया किवें है, किन्ने जणे नू नहीं पता जरा मैनू दस्सियो कमेंट करके भी जिन्ने नू नहीं पता, ताकि मैनू पता तां लगे भी किन्ने नू नहीं पता। दस परसेंट स्टूडेंट्स ने 35 किया तो साढ़े को 10 × 35 350 हो गया, 20 ने 90 किया कि 9 × 2 = 1800 हो गया, 20% यह 10% और 30% पिछे किन्ने बच गए 70%, 70% की वैल्यू कुछ रही होगी बराबर। इतने 80 मार्क्स लेने जरूरी है, 100 इतने न्याणे होंगे तो थोड़े को कितना हो गया, सिंपल जहा है कि ये हो गया मल्टीप्लाई 10% है प्लस थोड़े को 20% मल्टीप्लाई 90 है, पीछे कितना बच गया अपने पास है 70, 70 मल्टीप्लाई एक्स बराबर कितना हो गया 80 × 100 आल हो गई, आंसर आ जाएगा। इन्ना सौखा क्वेश्चन है, ठीक है। ਤਾਂ ਇਹ ਕੁਐਸਚਨ ਦਾ ਆਨਸਰ ਤੁਸੀਂ ਸਾਰੇ ਇੱਥੋਂ ਫਾਈਂਡ ਆਊਟ ਕਰ ਸਕਦੇ ਹੋ, 75 ਹੈ। ਇਹਦਾ PDF ਤੁਹਾਨੂੰ ਰਾਈਟ 1 ਘੰਟੇ ਤੋਂ ਬਾਅਦ ਮੈਂ ਪ੍ਰੋਵਾਈਡ ਕਰ ਦਾਂਗਾ, 1 ਘੰਟੇ ਤੋਂ ਬਾਅਦ PDF ਟੈਲੀਗ੍ਰਾਮ 'ਚ ਮਿਲ ਜਾਏਗਾ। ਪੰਜਾਬ ਦੇ ਐਗਜ਼ਾਮਸ ਜਿੰਨੇ ਵੀ ਪ੍ਰਿਪਰੇਸ਼ਨ ਕਰ ਰਹੇ ਹੋ ਸਿੰਪਲ ਜਿਹਾ ਕੰਮ ਕਰਨਾ ਹੈ, ਗਿਲਸ ਮੈਂਟਰ ਦੀ ਐਪ 'ਤੇ ਜਾ ਕੇ ਤੁਸੀਂ ਅਗਰ ਕੰਟੈਂਟ ਦੀ ਕਮੀ ਹੈ, ਦੇਖੋ ਐਗਜ਼ਾਮ 'ਚ ਆਪਾਂ ਕੋਈ ਕਮੀ ਨਹੀਂ ਛੱਡਣੀ ਤੁਸੀਂ ਆਪਣੀ ਤਰਫ ਤੋਂ, ਤਾਂ ਉਹ ਬੱਚਾ ਜਾ ਕੇ ਇੱਥੇ ਐਪ ਦੇ ਵਿੱਚ ਸਾਡੇ ਕੋਲ ਸਾਰੇ ਜਿੰਨੇ ਵੀ ਪੇਪਰ ਹੈ ਨਾ ਪੰਜਾਬ ਦੇ, ਹਜੇ ਪੇਪਰ ਖਤਮ ਨਹੀਂ ਹੋਏ ਹੈ, ਪੇਪਰ ਬਹੁਤ ਸਾਰੇ ਹੈ, ਜੇ ਤਾਂ ਤੁਹਾਡੇ ਕੋਲ ਹੈ ਸੋਰਸ ਕਿਤਾਬਾਂ ਕਾਪੀਆਂ ਸਭ ਕੁਝ ਹੈ, ਵੈਰੀ ਗੁੱਡ ਹੈ। ਜੇਕਰ ਕਿਸੇ ਬੱਚੇ ਕੋਲ ਸੋਰਸ ਦੀ ਕਮੀ ਹੈ ਤਾਂ ਉਹਨੇ ਸਿੰਪਲ ਜਿਹਾ ਕੰਮ ਕਰਨਾ ਹੈ, ਗਿਲਸ ਮੈਂਟਰ ਦੀ ਐਪ ਦੇ ਵਿੱਚ ਜਾ ਕੇ ਇੱਕ ਵਿਰਾਜ ਬੈਚ ਸਰਚ ਕਰਨਾ ਹੈ, ਰਾਈਟ ਹੈ ਕਿਹੜਾ ਬੈਚ ਸਰਚ ਕਰਨਾ ਹੈ, ਵਿਰਾਜ ਬੈਚ, ਵਿਰਾਜ ਬੈਚ ਸਰਚ ਕਰਕੇ ਤੁਸੀਂ ਇੱਥੇ ਜੁਆਇਨ ਕਰ ਸਕਦੇ ਹੋ। ਵਿਰਾਜ ਬੈਚ ਦਾ ਕੂਪਨ ਕੋਡ ਵਿਰਾਜ 60 ਜ਼ਰੂਰ ਲਾ ਲਿਓ, ਠੀਕ ਹੈ, ਜੋ ਤੁਹਾਡੇ ਪੇਪਰ ਨੂੰ ਬਹੁਤ ਜ਼ਿਆਦਾ ਸਟਰੋਂਗਲੀ ਪੋਜੀਸ਼ਨ 'ਚ ਲੈ ਜਾਏਗਾ, ਠੀਕ ਹੈ। ਇਸ ਕਰਕੇ ਸਾਰਾ ਨੋਟਸ ਕੰਟੈਂਟ ਮਟੀਰੀਅਲ ਟੈਸਟ ਸੀਰੀਜ਼ ਤੇ ਮੈਡਮ ਦਾ ਜਿਹੜਾ ਪੰਜਾਬ GK ਹੈ ਨਾ, GK ਜਿੰਨਾ ਵੀ PDF ਵਗੈਰਾ ਜਿੰਨਾ ਕੁਝ ਹੈ ਇੱਥੇ ਤੁਸੀਂ ਹਾਸਲ ਕਰ ਸਕਦੇ ਹੋ। ਟੈਸਟ ਸੀਰੀਜ਼ 299 ਦੇ ਵਿੱਚ ਤੁਹਾਡਾ ਐਗਜ਼ਾਮ ਬਹੁਤ ਬਾਕੀ ਪਏ ਹੈ, ਜਿੰਨੇ ਵੀ ਪੇਪਰ ਪਏ ਹੈ, ਠੀਕ ਹੈ। ਬੱਚੇ ਜਿੰਨਾ ਕੋਲੇ ਵੀ ਨੋਟਸ ਨਹੀਂ ਹੈ, ਜੇ ਤਾਂ ਹੈ ਬਹੁਤ ਅੱਛੀ ਗੱਲ ਹੈ, ਜੇ ਨਹੀਂ ਹੈ ਤਾਂ ਕਾਈਂਡਲੀ ਤੁਸੀਂ ਇੱਥੋਂ ਜਾ ਕੇ ਹਾਸਲ ਕਰ ਸਕਦੇ ਹੋ, ਹਜੇ ਵੀ ਤੁਹਾਡੇ ਕੋਲੇ ਸਮਾਂ ਹੈਗਾ, ਠੀਕ ਹੈ, ਸਮਾਂ ਬਹੁਤ ਜ਼ਰੂਰੀ ਹੈ। ਵਿਰਾਜ ਬੈਚ ਦੇ ਵਿੱਚ ਤੁਹਾਨੂੰ ਜਿੰਨਾ ਵੀ ਪੰਜਾਬ ਪੁਲਿਸ ਦਾ ਬੈਚ ਆ ਉਹ ਵੀ ਮਿਲ ਜਾਏਗਾ, PPSC ਦੇ ਸੀਨੀਅਰ ਅਸਿਸਟੈਂਟ ਉਹ ਵੀ ਹੋ ਜਾਏਗਾ, ਜੇ ਤੁਹਾਡੇ ਕੋਲੇ ਹੋਰ ਵੀ ਕੋਈ ਐਗਜ਼ਾਮੀਨੇਸ਼ਨ ਦੇਣਾ ਉਹਦੀ ਵੀ ਪ੍ਰਿਪਰੇਸ਼ਨ ਹੋ ਜਾਏਗੀ, ਠੀਕ ਹੈ। ਤਾਂ ਕੱਲ ਮਿਲਾਂਗੇ ਸੇਮ 7 ਵਜੇ, ਤਦ ਤੱਕ ਖਿਆਲ ਰੱਖੋ 9:30 ਵਜੇ ਰਾਈਟ ਇੰਗਲਿਸ਼ ਦੀ ਕਲਾਸ ਹੈ, ਗ੍ਰੈਮਰ ਸੈਕਸ਼ਨ 'ਚ ਜਿਹਦਾ ਕਮਜ਼ੋਰ ਹੈ ਉੱਥੇ ਪਲੀਜ਼ ਖਿਆਲ ਕਰ ਲਿਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਧਿਆਨ ਰੱਖਿਓ ਜੀ। ਹਾਂ ਵੀ ਬਾਕੀ ਕਿਸੇ ਦਾ ਕੋਈ ਡਾਊਟ ਹੈ, ਪ੍ਰੋਬਲਮ ਹੈ ਤਾਂ ਮੈਨੂੰ ਕਮੈਂਟ ਕਰਕੇ 2-4 ਮਿੰਟਾਂ 'ਚ ਪੁੱਛ ਲਓ, ਤੁਸੀਂ ਫਿਰ ਕਹਿ ਦੇਣਾ ਵੀ ਸਰ ਵੀ ਸਾਡੀ ਗੱਲ ਨਹੀਂ ਸੁਣੀ। ਵੀਡੀਓ ਦਾ ਬੈਚ ਰਿਵੀਜ਼ਨ ਬੈਚ ਅਸੀਂ ਸ਼ੁਰੂ ਕਰਨ ਲੱਗੇ ਆ, ਠੀਕ ਹੈ, ਵੀਡੀਓ ਦਾ ਰਿਵੀਜ਼ਨ ਬੈਚ ਸ਼ੁਰੂ ਹੋ ਜਾਏਗਾ 23 ਤਰੀਕ ਤੋਂ, ਤਾਂ ਸਭ ਤੋਂ ਜ਼ਿਆਦਾ ਸਟੂਡੈਂਟ ਸਾਨੂੰ ਚਾਹੀਦੇ ਆ ਵੀਡੀਓ ਦੇ ਵਿੱਚ, ਠੀਕ ਹੈ, ਔਰ ਐ ਤੁਹਾਨੂੰ ਸਟਾਮ ਪੇਪਰ ਤੇ ਲਿਖ ਕੇ ਦੇ ਦਾਂਗੇ ਵੀ ਪੇਪਰ ਕਢਾਤਾ ਤੁਹਾਡਾ ਮਿਸ ਪਟਵਾਰ ਨੇ, ਥੋੜੀ ਦੇਰ ਬਾਅਦ ਤੁਸੀਂ ਨਾਮ ਬਦਲ ਦਿਓ 22 ਤਰੀਕ ਤੋਂ ਬਾਅਦ ਮਿਸ ਵੀਡੀਓ ਨੂੰ। ਚਲੋ ਬਈ ਅਗਲਾ ਕੁਐਸਚਨ ਬਾਅਦ ਚ ਕਰਾਂਗੇ, ਕੋਈ ਡਾਊਟ ਹੈ ਤੁਹਾਡਾ ਸਾਰਿਆਂ ਦਾ ਪੁੱਛ ਸਕਦੇ ਹੋ।
ਕਲਾਸ ਦਾ ਪੀਡੀਐਫ ਟੈਲੀਗ੍ਰਾਮ ਚ ਮਿਲ ਜਾਏਗਾ, ਟੈਲੀਗ੍ਰਾਮ ਜੁਆਇਨ ਕਰ ਲੈਣਾ ਹੈ ਤੇ ਐਕਸਰਸਾਈਜ਼ ਦੀ 10 ਟੈਸਟ ਸੀਰੀਜ਼ ਅਸੀਂ ਸ਼ੇਅਰ ਕਰ ਦਾਂਗੇ ਤੇ ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਸੀ ਯੂ ਸੂਨ, ਟਿਲ ਦੈਨ ਖਿਆਲ ਰੱਖੋ ਤੇ ਗੁੱਡ ਨਾਈਟ, ਟੇਕ ਕੇਅਰ, ਬਾਏ ਬਾਏ।